ਜਦੋਂ ਵਿਸ਼ਵਾਸ ਗੁਰੂ ਤੇ ਪੱਕਾ ਹੋਵੇ, ਮਿਹਨਤ ਵੀ ਸੱਚੀ ਤੇ ਸੁੱਚੀ ਹੋਵੇ, ਤਾਂ ਉੱਥੇ ਸਾਰੇ ਰਸਤੇ ਰੱਬ ਖੋਲ ਦਿੰਦਾ ਆ। It was a culture shock for a 3-year-old. And I had to adapt. I didn't have my parents. I couldn't cry to anybody. So that was a very pivotal point for me. Hello everyone. Welcome to the Rising Immigrant Show. My name is Jasmine Kaur and my goal at this show is to introduce you to people and ideas so you can do what you've always dreamt of doing. Whether it is starting a new business, switching careers, managing a household, raising children in a new culture, buying a house, be it anything. We are here for you. Today, we have two very special guests with us, Onkar Ji and Harleen. I first met Onkar Ji at a local Gurudwara through Let's Share a Meal. Let's Share a Meal is a volunteer-run, non-profit organization based in New Jersey. And currently, they're serving 20,000 meals across 100 homeless shelters. Their mission is to provide food to people in the homeless shelters. And last year, in 2023, they served food to the local communities in all 50 states. As I got to know Onkar Ji better, I also found out that he is a successful entrepreneur and business owner. He has started several companies. Naming a few, he has a residential and commercial real estate company called GN Management and a trucking brokerage firm, East West Hauling. And his daughter, Harleen, she is very well talented. She is a graduate from Boston University. She went to the business school there and she runs her family business now and is also actively involved with Let's Share a Meal. So allow me to welcome our guests, Onkar Ji and Harleen. Thank you so much for coming and talking to me today. I know it was quite a ride for you guys and I really appreciate you coming here and sharing whatever you've created with our audience. So Onkar ji, we'll start with you. Let's start from the very beginning. ਤੁਸੀਂ ਪੰਜਾਬ ਦੇ ਕਿਹੜੇ ਹਿੱਸੇ ਤੋਂ ਤੇ ਤੁਸੀਂ US ਕਦੋਂ ਇਮੀਗ੍ਰੇਟ ਕੀਤੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਲਈ। ਮੈਂ ਜਲੰਧਰ ਜ਼ਿਲ੍ਹੇ ਦੇ ਵਿੱਚ, ਮੇਰਾ ਪਿੰਡ ਦੌਲਤਪੁਰ ਆ। ਦੌਲਤਪੁਰ ਤੋਂ 1990 ਦੇ ਵਿੱਚ US ਆਇਆ ਸੀ, ਤਾਂ ਉਦੋਂ ਤੋਂ ਲਾ ਕੇ ਹੁਣ ਤੱਕ ਇੱਥੇ ਰਹਿ ਰਿਹਾ। ਜਦੋਂ ਮੈਂ ਆਇਆ ਸੀ I was 17 years old. Wow, 17? Yes. ਤੇ ਤੁਸੀਂ ਉਦੋਂ ਇਕੱਲੇ ਆਏ ਸੀ ਕਿ ਆਪਣੀ ਫੈਮਿਲੀ ਦੇ ਨਾਲ ਆਏ? ਇਕੱਲੇ ਆਏ ਸੀਗੇ। ਇਕੱਲੇ ਆਏ ਤੇ ਤੁਹਾਨੂੰ ਡਰ ਲੱਗਿਆ? ਪੈਸ਼ਨੇਟ ਸੀਗੇ ਵੀ ਕੁਛ ਕਰਨਾ ਆ ਲਾਈਫ ਦੇ ਵਿੱਚ। ਜੇ ਰੱਬ ਮਹਾਰਾਜ ਨੇ ਚਾਹਿਆ ਤਾਂ ਇੱਕੋ ਹੀ ਪੈਸ਼ਨ ਲੈ ਕੇ ਆਏ ਸੀ, ਮਿਹਨਤ, ਬਸ ਦੈਟਸ ਆਲ। ਤੇ ਤੁਸੀਂ ਇਹ ਸੋਚਿਆ ਸੀ ਕਿ ਮੈਂ ਅਮਰੀਕਾ ਜਾਣਾ ਹੈ ਕਿ ਕੋਈ ਹੋਰ ਕੰਟਰੀਜ਼ ਵੀ ਕੰਸੀਡਰ ਕਰ ਰਹੇ ਸੀ ਉਸ ਟਾਈਮ? ਨਹੀਂ, ਅਮਰੀਕਾ ਹੀ। ਅਮਰੀਕਾ, ਵੈਰੀ ਗੁੱਡ। ਤੇ ਅਮਰੀਕਾ ਦੀ ਕੀ ਚੀਜ਼ ਸੀਗੀ ਜੋ ਤੁਹਾਨੂੰ ਉਦੋਂ ਅਟਰੈਕਟਿਵ ਲੱਗ ਰਹੀ ਸੀ? ਸਾਰੇ ਪੰਜਾਬ 'ਚ ਅੱਜ ਵੀ ਗੱਲਾਂ ਇਹ ਹੁੰਦੀਆਂ, ਲੈਂਡ ਆਫ ਅਪਰਚੁਨਿਟੀ, ਰਿਸਪੈਕਟ, ਆਪਣੇ ਧਰਮ ਦੀ ਵੀ ਆਜ਼ਾਦੀ, ਤਾਂ ਸਾਰੀਆਂ ਗੱਲਾਂ ਸੋਚ ਕੇ, ਤਾਂ ਖਾਸ ਕਰ ਫਾਈਨੈਂਸ਼ੀਅਲੀ ਯੂ ਕੈਨ ਗਰੋ ਇਫ ਯੂ ਵਾਂਟ ਟੂ, ਇਫ ਯੂ ਡੂ ਹਾਰਡ ਵਰਕ। ਤਾਂ ਇਹ ਗੱਲਾਂ ਸਾਰੇ ਪਾਸੇ ਸੁਣਦੇ ਸੀਗੇ, ਤਾਂ ਉਹੀ ਆਪਾਂ ਕਿਹਾ ਵੀ ਚਲੋ ਟਰਾਈ ਕਰਦੇ ਹਾਂ, ਜੇ ਗੁਰੂ ਮਹਾਰਾਜ ਨੂੰ ਪਾਇਆ ਤਾਂ ਆਪਾਂ ਵੀ ਕਰਾਂਗੇ। ਬਹੁਤ ਵਧੀਆ। ਅਤੇ ਤੁਸੀਂ ਜਦੋਂ ਇੱਥੇ ਆਏ, ਤੁਸੀਂ ਆਪਣਾ ਪਹਿਲਾ ਕੰਮ ਕਿਵੇਂ ਲੱਭਿਆ? ਬਸ ਗੁਰਦੁਆਰੇ ਗਏ, ਗੁਰਦੁਆਰਾ ਗਲੈਨ ਰੌਕ, ਉੱਥੇ ਸਾਡੇ ਨਾਲ ਦੇ ਸਾਡੇ ਦੋਸਤ ਆਏ ਸੀਗੇ ਅਸੀਂ, ਤਾਂ ਉੱਥੇ ਹੀ ਜਿਹੜੇ ਨਾਲ ਦੇ ਆਏ ਸੀਗੇ ਉਹਨਾਂ ਨੇ ਕਿਹਾ ਵੀ ਇਹ ਮੁੰਡੇ ਨਵੇਂ ਆਏ ਆ ਅਤੇ ਇਹਨਾਂ ਨੂੰ ਛੇਤੀ ਕੋਈ ਕੰਮ ਹੋਇਆ ਤਾਂ ਦੱਸਿਓ। ਅਤੇ ਇਸ ਦੀ ਫਿਰ ਗੈਸ ਸਟੇਸ਼ਨ ਓਨਰ ਦੇ ਨਾਲ ਕਿਸੇ ਨਾਲ ਗੱਲ ਕਰਵਾਈ, ਤਾਂ ਫਿਰ ਅਸੀਂ ਗੈਸ ਸਟੇਸ਼ਨ 'ਤੇ ਕੰਮ ਮਿਲ ਗਿਆ। ਵੈਰੀ ਗੁੱਡ। ਅਤੇ ਤੁਸੀਂ ਕਿੰਨੇ ਸਾਲ ਗੈਸ ਸਟੇਸ਼ਨ 'ਤੇ ਕੰਮ ਕੀਤਾ? 4 ਸਾਲ। 4 ਸਾਲ। ਅਤੇ ਕਿਸ ਪੁਆਇੰਟ 'ਤੇ ਤੁਹਾਨੂੰ ਲੱਗਿਆ ਕਿ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰਨਾ? 94 ਦੇ ਵਿੱਚ ਹੀ ਮੈਂ ਉੱਥੇ ਮੇਰੇ ਗੈਸ ਸਟੇਸ਼ਨ 'ਤੇ ਟਰੱਕ ਆਉਂਦੇ ਹੁੰਦੇ ਸੀਗੇ, ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰਦੇ ਆ, ਤਾਂ ਉਦੋਂ ਹੀ ਫਿਰ ਟਰੱਕ ਦੇ ਬਾਰੇ ਉਹਨਾਂ ਤੋਂ ਹੀ ਇੰਸਪੀਰੇਸ਼ਨ ਮਿਲ ਗਈ, ਤਾਂ ਉਦੋਂ ਫਿਰ 94 'ਚ ਟਰੱਕ ਲੈ ਲਿਆ। ਵੈਰੀ ਗੁੱਡ। ਅਤੇ ਪਹਿਲਾਂ ਤੁਸੀਂ ਆਪਣਾ ਟਰੱਕ ਲਿਆ ਅਤੇ ਫਿਰ ਕਿਵੇਂ ਹੌਲੀ ਹੌਲੀ ਤੁਸੀਂ ਅੱਗੇ ਵਧੇ? ਹਾਂ, ਪਹਿਲਾਂ ਆਪਣਾ ਟਰੱਕ ਲਿਆ, ਫਿਰ ਟਰੱਕ ਲੈ ਕੇ 2 ਟਰੱਕ ਕਰ ਲਏ, ਫਿਰ 3 ਟਰੱਕ ਕਰ ਲਏ, ਤਾਂ 3 ਟਰੱਕਾਂ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਕੰਮ ਮਿਲਣਾ ਮੁਸ਼ਕਿਲ ਹੋ ਗਿਆ। ਫਿਰ ਅਸੀਂ ਕਿਹਾ ਚਲੋ ਆਪਣੇ ਟ੍ਰੇਲਰ ਵੀ ਲੈ ਕੇ ਆਪਣਾ ਕੰਮ ਹੀ ਸ਼ੁਰੂ ਕਰਦੇ ਹਾਂ।
ਫਿਰ 5 ਟਰੱਕ ਕਰ ਲਏ, 7 ਟਰੱਕ ਕਰ ਲਏ, ਤਾਂ ਫਿਰ ਆਪਣਾ ਹੌਲੀ ਹੌਲੀ ਕੰਮ ਆਪਣਾ ਹੀ ਲੱਭਣ ਦੀ ਵੀ ਕੋਸ਼ਿਸ਼ ਕੀਤੀ ਕਿ ਕੰਮ ਕਿਤੇੋਂ ਤਾਂ ਆਉਂਦਾ ਹੀ ਹੋਏਗਾ। ਤਾਂ ਉਹ ਫਿਰ ਬਰੋਕਰਾਂ ਤੋਂ ਕੰਮ ਲੈਣਾ ਸ਼ੁਰੂ ਕਰਤਾ, ਤਾਂ ਫਿਰ ਅੱਗੇ ਵੱਧ ਕੇ ਫਿਰ ਅਸੀਂ ਬਰੋਕਰੇਜ ਵੀ ਆਪਣੀ ਖੋਲ੍ਹੀ। ਵੈਰੀ ਗੁੱਡ। ਅਤੇ ਤੁਸੀਂ ਵਿੱਚ ਕਿਹਾ ਕਿ ਕੰਮ ਮਿਲਣਾ ਮੁਸ਼ਕਿਲ ਹੋ ਗਿਆ ਸੀ, ਉਹਦਾ ਕੋਈ ਖਾਸ ਰੀਜ਼ਨ ਸੀਗਾ? ਕਿ ਕੰਪਨੀ ਦੇ ਕੋਲ ਇੱਕ ਸਰਟਨ ਅਮਾਊਂਟ ਟਰੱਕ ਹੁੰਦੇ ਨੇ, ਫਿਰ ਜਿਹਦਾ ਕੋਲ ਇੱਕ ਟਰੱਕ ਆ ਉਹਨਾਂ ਨੂੰ ਕੰਮ ਦੇਈ ਜਾਣਾ। ਉਹਨਾਂ ਕੋਲ ਓਂਕਾਰ ਕੋਲ 4-5 ਟਰੱਕ ਆ, 2 ਨੂੰ ਟਰੱਕਾਂ ਨੂੰ ਕੰਮ ਦੇ ਦਿੱਤਾ, ਬਾਕੀ 3 ਨੂੰ ਰਹਿਣ ਦਿੱਤਾ। ਤਾਂ ਫਿਰ ਇਸ ਕਰਕੇ ਥੋੜ੍ਹਾ ਜਦੋਂ ਉਹਨਾਂ ਕੋਲ ਕੰਮ ਘੱਟ ਹੁੰਦਾ ਸੀ ਪਾਰਸ਼ੈਲਿਟੀ ਜੀ ਹੋ ਜਾਂਦੀ ਸੀ। ਅੱਛਾ। And Harleen, talking to you, you graduated from Boston University with a business degree. Tell me a little bit about that. I mean, yeah, I spent 4 years in Boston, getting as much experience as I could. But, you know, being in a business school and also being a part of a business-oriented family is 2 very, very different things. I think what they teach you in business school has nothing to do with like an entrepreneurial business. So I think they just teach you how to be, I don't want to use like a wrong word, but they just teach you how to live a corporate life and, you know, follow the rules, A to B, B to C. And that's not what being a part of a business actually is. And I've learned that through experiences, through being in a family run by a businessman. So even like going to school for business, it didn't feel like business because no one really thought of doing work in a way that was their own, if that makes any sense. So what you're trying to say here is that most people go in thinking that they're going to start working with somebody else and not to sort of start their own business. Is that what you're saying? Yeah. Okay. So. And your decision to go to a business school, was that inspired by your family? Or? Yeah, nothing else. Why would I do anything else if I have a businessman as a father who I look up to since I was little, right? So it was not even a question. Oh, that's wonderful. So that path was pretty straightforward very for you. Clear. The decision was very simple. That's good. That's not the case with most of us. Some of us are confused till the very end. We're like trying to choose between several different paths, and I'm glad that you found that early. So how do you feel about your father's business now? How involved are you with his work? I'm very involved. So he has multiple businesses, but I'm mostly concerned with his construction, his development business. That's the one that's up and coming. That is the one that gives or is the most stressful in terms of industry. So trucking industry, my dad has been in it for more than 25 years, 30 years, right? So he's very familiar with that business. So this is a very new industry for all of us. So which is why it takes more heads to be in it. So that's where I am. ਤੇ ਤੁਸੀਂ ਜਦੋਂ ਟਰੱਕਿੰਗ ਬਿਜ਼ਨਸ ਦੇ ਵਿੱਚ ਸੀਗੇ ਤੇ ਫਿਰ ਤੁਸੀਂ ਕਿਵੇਂ ਤੇ ਕਦੋਂ ਸੋਚਿਆ ਕਿ ਹੁਣ ਮੈਂ ਰੀਅਲ ਏਸਟੇਟ ਬਿਜ਼ਨਸ ਵਿੱਚ ਜਾਣਾ ਹੈ, ਕੰਸਟਰਕਸ਼ਨ ਸ਼ੁਰੂ ਕਰਨੀ ਹੈ? ਇਹ ਸੱਚੀ ਸਟੋਰੀ ਤਾਂ ਇਹ ਹੈ ਜੀ, ਮੈਂ ਕਦੀ ਸੋਚਿਆ ਨਹੀਂ ਸੀਗਾ ਵੀ ਮੈਂ ਕਦੀ ਕੰਸਟਰਕਸ਼ਨ ਬਿਜ਼ਨਸ 'ਚ ਜਾਊਂਗਾ ਵੀ। ਗੁਰਦੁਆਰਾ ਸਾਹਿਬ ਦੀ ਇਹ 2005 ਦੇ ਵਿੱਚ ਆਪਾਂ ਲੀਜ਼ ਕੀਤੀ ਸੀ ਜਗ੍ਹਾ, ਤਾਂ ਉਹਦੇ ਉੱਤੇ ਸਾਨੂੰ ਰੋਜ਼ ਹੀ ਸਿਟੀ ਵਾਲਿਆਂ ਨੇ ਕਦੀ ਕਹਿਣਾ ਕੰਸਟਰਕਸ਼ਨ ਬੰਦੇ ਸਾਦੇ ਸੀਗੇ, ਕਿਉਂਕਿ ਉਹਨੂੰ ਰਿਲੀਜੀਅਸ ਪਲੇਸ ਵਿੱਚ ਚੇਂਜ ਕਰਨਾ ਸੀ। ਉੱਥੇ ਜਿਹੜੇ ਬੰਦੇ ਆਉਂਦੇ ਸੀਗੇ ਉਹ ਕਹਿੰਦੇ ਸੀਗੇ ਕਿ ਓਂਕਾਰ ਸਿੰਘ, ਯੂ ਬਾਏ ਦਾ ਹਾਊਸ, ਵੀ ਫਿਕਸ ਇਟ, ਯੂ ਸੈਲ ਇਟ। ਮੈਂ ਕਹਿੰਦਾ ਦਿਸ ਮੈਨੂੰ ਨਹੀਂ ਪਤਾ, ਆਈ ਡੋਂਟ ਨੋ ਦਾ ਬਿਜ਼ਨਸ। ਤਾਂ ਇੱਕ ਦਿਨ ਮੇਰੇ ਨਾਲ ਗੁੱਸਾ ਹੀ ਹੋ ਗਿਆ ਸੀਗੇ। ਮੈਂ ਫਿਰ ਉੱਥੇ ਇੱਕ ਘਰ ਜਰਸੀ ਸਿਟੀ 'ਚ ਲਿਆ ਉਹਨਾਂ 2007 ਦੇ ਵਿੱਚ, ਤਾਂ ਉਹ ਲੈ ਕੇ ਫਿਕਸ ਕਰਕੇ ਵੇਚਿਆ। ਤਾਂ ਉਹਦੇ ਵਿੱਚੋਂ ਮੈਨੂੰ ਠੀਕ ਠਾਕ ਮੈਨੂੰ ਪੈਸੇ ਬਚੇ। ਤਾਂ ਉੱਥੋਂ ਹੀ ਰੱਬ ਨੇ ਉਦੋਂ ਹੀ 2008 ਦੇ ਵਿੱਚ ਗੁਰਦੁਆਰਾ ਸਾਹਿਬ ਦਾ CEO ਮਿਲ ਗਿਆ 3 ਸਾਲਾਂ ਦੀ ਮੁਸ਼ੱਕਤ ਦੇ ਬਾਅਦ। ਉੱਥੋਂ ਹੀ ਫਿਰ ਰੱਬ ਨੂੰ ਪਤਾ ਸੀਗਾ ਕਿ ਇਹਨੂੰ ਇਸ ਕੰਮ 'ਚ ਵੀ ਪਾਉਣਾ, ਉਹ ਮੈਨੂੰ ਧੱਕੇ ਨਾਲ ਪਾਇਆ ਗਿਆ। ਤਾਂ ਰੱਬ ਨੇ ਫਿਰ ਬਹੁਤ ਸੋਹਣੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਜਰਸੀ ਸਿਟੀ ਦੇ ਵਿੱਚ ਆਪਣੇ ਬਿਜ਼ਨਸ ਹੁੰਦੇ ਆਪਾਂ ਨਾਨਕ ਨਿਵਾਸ ਵਰਗੀ ਬਿਲਡਿੰਗ ਸਾਨੂੰ ਵਿੱਚ ਬਖਸ਼ੀ ਹੈ, ਜਿਹਦੇ 'ਚ ਨਾਮ ਹੀ ਉਹਦਾ ਨਾਨਕ ਨਿਵਾਸ ਰੱਖਿਆ। ਹੁਣ ਜਿਹੜਾ ਟਾਵਰ ਬਣ ਰਿਹਾ ਉਹਦਾ ਨਾਮ ਰੱਖਿਆ ਸਿੰਘ ਟਾਵਰ। ਤਾਂ ਉਹ ਆਪਣੇ ਸਿੰਘਾਂ ਦੀ ਹਮੇਸ਼ਾ ਹੀ ਪਛਾਣ ਬਣੀ ਰਹੂਗਾ, ਸਾਡੇ ਹੁਣ ਦੇ ਵੀ, ਸਾਡੇ ਜਾਣ ਤੋਂ ਬਾਅਦ ਵੀ ਉਹ ਸਿੰਘ ਟਾਵਰ ਹੀ ਕਹਾਊਗਾ। ਦੈਟਸ ਇਨਕ੍ਰੈਡੀਬਲ ਲੈਗੇਸੀ। ਅਤੇ ਜਦੋਂ ਆਪਾਂ ਕੰਸਟਰਕਸ਼ਨ ਕਰਦੇ ਹਾਂ ਨਾ, ਕੋਈ ਰੀਅਲ ਏਸਟੇਟ ਦਾ ਕੰਮ ਚੁੱਕਦੇ ਹਾਂ, ਅਤੇ ਸ਼ੁਰੂਆਤ ਤੋਂ ਲੈ ਕੇ ਬਿਲਕੁਲ ਅਖੀਰ ਤੱਕ ਬੜਾ ਲੰਬਾ ਪ੍ਰੋਜੈਕਟ ਹੈ। ਹਾਂਜੀ। ਇਹ ਓਵਰਨਾਈਟ ਨਹੀਂ ਹੁੰਦੀਆਂ ਚੀਜ਼ਾਂ। ਅਸੀਂ ਇੱਕ ਪ੍ਰੋਜੈਕਟ ਬਾਰੇ ਸੋਚਦੇ ਹਾਂ, ਉਹਦੀ ਪਲੈਨਿੰਗ ਹੈ, ਕੋਆਰਡੀਨੇਸ਼ਨ ਹੈ, ਅਤੇ ਉਸ ਤੋਂ ਬਾਅਦ ਉਹ ਪ੍ਰੋਜੈਕਟ ਸ਼ੁਰੂ ਕਰਦੇ ਹਾਂ। ਅਤੇ ਤੁਸੀਂ ਕੋਈ ਆਪਣੇ ਫੇਵਰੇਟ ਪ੍ਰੋਜੈਕਟ ਬਾਰੇ ਦੱਸੋ ਕਿ ਤੁਸੀਂ ਕਿਵੇਂ ਉਹਨੂੰ ਸ਼ੁਰੂ ਤੋਂ ਲੈ ਕੇ ਸਿਰੇ ਲਾਇਆ?
ਆਪਾਂ ਜਿਹੜੇ ਮਰਜ਼ੀ ਆਪਾਂ ਸਿੰਘ ਟਾਵਰ ਬਾਰੇ ਦੱਸ ਸਕਦੇ ਹਾਂ। ਜ਼ਰੂਰ। ਜੇ ਸ਼ੁਰੂਆਤ ਦੱਸਾਂ, ਐਤਵਾਰ ਦਾ ਦਿਨ ਸਾਰਿਆਂ ਨੂੰ ਮੋਸਟਲੀ ਮੇਰੇ ਫਰੈਂਡ ਨੂੰ ਪਤਾ ਕਿ ਮੈਂ ਪੈਰ ਜੁੱਤੀ ਪਾ ਕੇ ਨਹੀਂ ਆਉਂਦਾ ਗੁਰਦੁਆਰੇ। ਮੈਂ ਉਸ ਸੰਡੇ ਗੁਰਦੁਆਰੇ ਸੀਗਾ ਤਾਂ ਮੈਨੂੰ ਇੱਕ ਬੰਦਾ ਕਹਿੰਦਾ ਕਿ ਉਹ ਜਗ੍ਹਾ ਪੈਂਸਿਲਵੇਨੀਆ ਤੋਂ ਬੰਦਾ ਆਇਆ, ਉਹਨੇ ਆਪਣਾ ਘਰ ਵੇਚਣਾ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਜਾਣਾ। ਕਹਿੰਦਾ ਨਹੀਂ, ਤੂੰ ਇੱਕ ਵਾਰੀ ਮੇਰੇ ਨਾਲ ਚੱਲ। ਉਹ ਮੈਨੂੰ ਫੋਰਸਲੀ ਉੱਥੇ ਲੈ ਕੇ ਗਿਆ। ਮੇਰੇ ਪੈਰਾਂ 'ਚ ਜੁੱਤੀ ਵੀ ਨਹੀਂ, ਤਾਂ ਠੰਡ ਦੇ ਦਿਨ ਸੀ। ਤਾਂ ਮੈਂ ਉੱਥੇ ਗਿਆ। ਉੱਥੇ ਕਹਿੰਦਾ ਵੀ ਆਹ ਘਰ ਵੇਚਣਾ। ਕਹਿੰਦਾ ਕਿੰਨਾ ਦਾ? 3,40,000 ਦਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ 3,20 ਦੇਣਾ। ਐਂਡ ਆਫ 3,30 ਦੀ ਗੱਲ ਮੁੱਕ ਗਈ। ਉਸ ਤੋਂ ਬਾਅਦ ਮੈਂ ਕਿਹਾ ਵੀ ਇਹ ਜਗ੍ਹਾ ਤਾਂ ਮੈਨੂੰ ਦੇਖੀ ਲਈ ਵੀ ਏਰੀਆ ਵਧੀਆ, ਕਿਉਂਕਿ ਉੱਥੇ ਰਹਿੰਦੇ ਸੀ। ਫਿਰ ਨਾਲ ਦਾ ਘਰ ਲੈ ਲਿਆ। ਉਹ 5 ਲੱਖ ਦਾ ਘਰ ਮਿਲ ਗਿਆ। ਫਿਰ ਕਿਹਾ ਕਿ ਹੁਣ ਇੱਧਰਲਾ ਵੀ ਲੈ ਲੈਂਦੇ ਹਾਂ। ਤਾਂ ਫਿਰ ਉਹ ਸੀਗੀ ਬਾਹਰ ਸੀਗੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਕੋਈ ਬਿਲਡਿੰਗ ਦਾ ਸੋਚਣਾ। ਤਾਂ ਉਹਨਾਂ ਨੇ ਸਾਨੂੰ ਬਹੁਤ ਮਹਿੰਗੀ ਲਾਈਕ ਮੋਰ ਦੈਨ ਆਲਮੋਸਟ 4+ ਮਿਲੀਅਨ ਦੀ ਦਿੱਤੀ ਸਾਨੂੰ। ਤਾਂ ਉਹ ਫਿਰ ਲੈ ਕੇ ਇਕੱਠੀ ਕਰਕੇ ਤਾਂ ਫਿਰ ਅਸੀਂ ਪ੍ਰੋਸੈਸ ਦੇ ਵਿੱਚ ਸਿਟੀ ਕੋਲ ਗਏ ਕਿ ਇੱਥੇ ਕੀ ਬਣ ਸਕਦਾ। ਬਾਏ ਰਾਈਟ ਉਹਨਾਂ ਸਾਨੂੰ ਦੱਸਿਆ ਕਿ ਤੁਸੀਂ ਇੱਥੇ ਆਹ ਇੰਨਾ ਬਣਾ ਸਕਦੇ ਆ। ਫਿਰ ਅਸੀਂ ਆਰਕੀਟੈਕਟ ਕੋਲ ਗਏ। ਆਰਕੀਟੈਕਟ ਨੇ ਸਾਨੂੰ ਡਿਜ਼ਾਈਨ ਬਣਾ ਕੇ ਦਿੱਤਾ। ਫਿਰ ਅਸੀਂ ਸਿਟੀ ਕੋਲ ਗਏ, ਉਹਨਾਂ ਤੋਂ ਅਪਰੂਵ ਕਰਵਾਇਆ। ਤਾਂ ਸਿਟੀ ਕਹਿੰਦੀ ਹਾਂਜੀ ਤੁਸੀਂ ਲੈ ਕੇ ਆਓ। ਫਿਰ ਆਪਣੇ ਜਿਹੜਾ ਹੁੰਦਾ ਪਲੈਨਿੰਗ ਬੋਰਡ 'ਚ ਗਏ, ਜ਼ੋਨਿੰਗ ਬੋਰਡ 'ਚ ਗਏ, ਸਾਰਾ ਕੁਛ ਜਿਹੜੇ ਪ੍ਰੋਸੈਸ ਹੁੰਦੇ ਨੇ ਉਹ ਹੋਏ। ਉਸ ਤੋਂ ਬਾਅਦ ਫਿਰ ਆਪਾਂ ਸ਼ੁਰੂ ਕਰ ਦਿੱਤਾ ਅਗਸਤ ਦੇ ਵਿੱਚ, ਲਾਸਟ ਈਅਰ ਹੈਵ। ਉਦੋਂ ਫਿਰ ਆਪਣੀ ਗਰਾਊਂਡ ਬ੍ਰੇਕਿੰਗ ਹੋ ਗਈ। ਤਾਂ ਗਰਾਊਂਡ ਬ੍ਰੇਕਿੰਗ ਹੋ ਕੇ ਤਾਂ ਹੁਣ ਉਹ ਚੱਲ ਰਿਹਾ। ਤਾਂ ਹੁਣ ਅੱਜ ਦੀ ਤਰੀਕ ਦੇ ਵਿੱਚ 27 ਫਲੋਰ 'ਤੇ ਪਹੁੰਚ ਗਿਆ। ਵਾਓ। ਹਾਂਜੀ, ਦੈਟਸ ਵੰਡਰਫੁਲ। ਅਤੇ ਤੁਸੀਂ ਜਦੋਂ ਇਹ ਕੰਮ ਸ਼ੁਰੂ ਕੀਤਾ ਉਦੋਂ ਕੋਈ ਇਹਦੀ ਟ੍ਰੇਨਿੰਗ ਲਈ? ਮਹਾਰਾਜ ਨੇ ਦਿੱਤੀ ਜਿਹੜੀ ਟ੍ਰੇਨਿੰਗ ਕੋਈ ਨਹੀਂ ਲਈ। ਟ੍ਰੇਨਿੰਗ ਜਿਹੜੀ ਮਿਲੀ ਗੁਰਦੁਆਰੇ ਤੋਂ ਹੀ ਮਿਲੀ ਆ। ਗੁਰਦੁਆਰਾ ਸਾਹਿਬ ਬਣਾਉਂਦੇ ਜਿਹੜੀ ਟ੍ਰੇਨਿੰਗ ਹੋਈ ਸੀਗੀ, ਉਹੀ ਟ੍ਰੇਨਿੰਗ ਹੋਈ। ਜਦੋਂ ਵਿਸ਼ਵਾਸ ਗੁਰੂ 'ਤੇ ਪੱਕਾ ਹੋਵੇ, ਮਿਹਨਤ ਵੀ ਸੱਚੀ ਅਤੇ ਸੁੱਚੀ ਹੋਵੇ, ਤਾਂ ਉੱਥੇ ਸਾਰੇ ਰਸਤੇ ਰੱਬ ਖੋਲ੍ਹ ਦਿੰਦਾ ਆ। ਇਹ ਸਾਰਿਆਂ ਨੂੰ ਪਤਾ, ਮੈਨੂੰ ਨਹੀਂ ਪਤਾ, ਇਹ ਸਾਰੀ ਦੁਨੀਆ ਨੂੰ ਪਤਾ ਆ। ਕਿੰਨੀ ਸੱਚਾਈ ਉਹ ਤੁਹਾਨੂੰ ਹਰੇਕ ਬੰਦੇ ਨੂੰ ਪਤਾ ਹੈ। ਉਹਦੀ ਸੱਚਾਈ ਦਾ ਪੈਮਾਨਾ ਗੁਰੂ ਨੂੰ ਪਤਾ ਤਾਂ ਬੰਦੇ ਨੂੰ ਪਤਾ ਹੁੰਦਾ। ਤਾਂ ਉਹ ਜਿਹੜੀ ਸੱਚਾਈ ਹੈ ਨਾ, ਉਹਨੇ ਫਲ ਲਾਉਣਾ ਹੀ ਲਾਉਣਾ। ਇਹਦੇ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ। ਇਹ ਸਾਰਿਆਂ ਨੂੰ ਪਤਾ ਆ, ਪਰ ਮੰਨਦਾ ਕਿੰਨਾ ਆ ਉਹ ਹਰੇਕ ਦੇ ਇੰਡੀਵਿਜੂਅਲ ਥਾਟ ਦੇ ਉੱਤੇ ਆ। ਦੈਟਸ ਅਮੇਜ਼ਿੰਗ। ਜਦੋਂ ਤੁਸੀਂ ਇਹ ਕੰਮ ਕਰਦੇ ਹੋ ਜਾਂ ਜਦੋਂ ਸ਼ੁਰੂ ਕਰ ਰਹੇ ਸੀਗੇ, ਉਦੋਂ ਕਿਸੇ ਪੁਆਇੰਟ 'ਤੇ ਤੁਹਾਨੂੰ ਐਂ ਲੱਗਿਆ ਕਿ ਮੈਂ ਨਹੀਂ ਇਹ ਕਰ ਸਕਦਾ? ਅੱਗੇ ਵੀ ਇੱਕ ਵਾਰੀ 4-5 ਸਾਲ ਵੀ ਇੱਕ ਬੰਦੇ ਨੇ ਇੱਥੇ ਨਿਊਯਾਰਕ ਤੋਂ ਮੇਰੀ ਇੰਟਰਵਿਊ ਲਈ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿੰਨਿਆਂ ਬੰਦਿਆਂ ਨਾਲ ਵੀ ਗੱਲ ਕੀਤੀ ਆ, ਓਂਕਾਰ ਦੀ ਡਿਕਸ਼ਨਰੀ 'ਚ ਨੋ ਸ਼ਬਦ ਹੈ ਹੀ ਨਹੀਂ। ਅੱਛਾ। ਰਾਈਟ, ਨੋ ਤਾਂ ਹੁੰਦਾ ਹੀ ਨਹੀਂ, ਬਣਿਆ ਹੀ ਨਹੀਂਗਾ। ਤਾਂ ਮੈਂਨੇ ਇੱਦਾਂ ਕਦੀ ਸੋਚਿਆ ਨਹੀਂ ਕਿ ਕੁਛ ਵੀ ਬੰਦੇ ਨਾਲ ਕਰਨ ਵਾਲਾ ਹੋਵੇ, ਸਭ ਕੁਛ ਹੋ ਜਾਂਦਾ ਜੇ ਕਰਨਾ ਹੋਵੇ ਤਾਂ। ਹਾਂਜੀ, ਬੇਸਿਕਲੀ ਤੁਸੀਂ ਕਹਿ ਰਹੇ ਹੋ ਕਿ ਸੋਚ ਚਾਹੀਦੇ ਹੈ। ਸੋਚ ਚਾਹੀਦੀ। ਅਤੇ ਇੱਕ ਵਾਰੀ ਜਦੋਂ ਸੋਚ ਬਣ ਗਈ ਅਤੇ ਉਹਦੇ ਉੱਪਰ ਬਸ ਆਪਾਂ ਕੰਮ ਕਰਨਾ ਅਤੇ ਬਾਕੀ ਚੀਜ਼ ਛੱਡ ਦੇਣੀ ਹੈ। ਹਾਂਜੀ, ਦੈਟਸ ਅਮੇਜ਼ਿੰਗ। ਓਂਕਾਰ ਜੀ, ਤੁਹਾਡੀ ਜਿਹੜੀ ਲਾਈਫ ਦੀ ਜਰਨੀ ਹੈ ਉਹਦੇ ਵਿੱਚ ਤੁਹਾਡੇ ਕੋਈ ਮੈਂਟਰਸ ਰਹੇ, ਕੋਈ ਲੋਕ ਜਿਨ੍ਹਾਂ ਨੇ ਤੁਹਾਨੂੰ ਸਾਥ ਦਿੱਤਾ, ਜਾਂ ਐਨੀਬਡੀ ਯੂ ਲੁੱਕ ਅਪ ਟੂ? ਬਿਲਕੁਲ ਜੀ, ਹਮੇਸ਼ਾ ਹੀ ਹੁੰਦੇ ਨੇ ਮੈਂਟਰ ਤਾਂ। ਤਾਂ ਜਦੋਂ ਘਰੋਂ ਤੁਰੇ ਸੀਗੇ ਤਾਂ ਉਦੋਂ ਸਾਡੇ ਭਾਈ ਸਾਹਿਬ ਸੀਗੇ, ਤਾਂ ਮੇਰੇ ਭੂਆ ਦੇ ਬੇਟੇ, ਉਹਨਾਂ ਨੇ ਇਨਕਰੇਜ ਕੀਤਾ। ਨਾਲ ਹੀ ਸਾਡੇ ਉਹਨਾਂ ਦੇ ਦੋਸਤ ਸੀ ਰਾਣਾ ਭਾਜੀ, ਉਹਨਾਂ ਨੇ ਇੱਥੇ ਲਿਆਂਦਾ। ਤਾਂ ਇੱਥੇ ਆ ਕੇ ਮੈਂ ਕਹੂੰਗਾ ਕਿ ਮੇਰਾ ਪਹਿਲੇ ਦਿਨ ਤੋਂ ਹੀ ਇੱਕ ਗੁਰੂ ਦੇ ਨਾਲ ਪਹਿਲਾਂ ਤੋਂ ਹੀ ਇੱਕ ਜਿੱਦਾਂ ਮੈਂ ਕਹਿੰਦਾ ਮੇਰਾ ਹੀ ਆਇਆ ਗੁਰੂ, ਤਾਂ ਕਿਸੇ ਦਾ ਹੀ ਨਹੀਂ ਗਾ। ਕਿ ਇਸ ਤਰ੍ਹਾਂ ਦੇ ਰਿਹਾ ਕਿ ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਜਿੱਦਾਂ ਕੰਸਟਰਕਸ਼ਨ ਦੀ ਵੀ ਗੱਲ ਕੀਤੀ ਆ, ਹੁਣ ਬ੍ਰੋਕਰੇਜ ਦੀ ਵੀ ਗੱਲ ਕੀਤੀ ਆ, ਇਹ ਸੈਲਫ ਮੋਟੀਵੇਸ਼ਨ ਸੀ ਨੇ। ਜਦੋਂ ਮੈਂ ਟਰੱਕਿੰਗ ਕਰ ਰਿਹਾ ਸੀਗਾ ਤਾਂ ਟਰੱਕਿੰਗ ਦੇ ਵਿੱਚੋਂ ਹੀ ਮੇਰੇ ਨਿਕਲ ਕੇ ਆਇਆ ਕਿ ਮੈਂ ਬ੍ਰੋਕਰਾਂ ਤੋਂ ਲੋਡ ਲੈਣਾ ਤਾਂ ਮੈਂ ਬ੍ਰੋਕਰੇਜ ਕਿਉਂ ਨਹੀਂ। ਹੁਣ ਬ੍ਰੋਕਰਾਂ ਦੇ ਵਿੱਚੋਂ ਜਦੋਂ ਬ੍ਰੋਕਰੇਜ ਇੱਥੇ ਖੋਲ੍ਹ ਲਈ ਅਤੇ ਮੈਂ ਕਿਹਾ ਵੀ ਆਪਾਂ ਇੱਥੇ ਵੀ ਇਹ ਤਾਂ ਫੋਨ 'ਤੇ ਹੀ ਆ ਸਾਰਾ ਕੁਛ, ਇਹ ਇੰਡੀਆ 'ਚ ਕਿਉਂ ਨਹੀਂ, ਕਿ ਜਿੱਥੇ ਆਪਣੇ ਬੰਦਿਆਂ ਨੂੰ ਥੋੜ੍ਹਾ ਬਹੁਤਾ ਆਪਾਂ ਰੁਜ਼ਗਾਰ ਵੀ ਪੈਦਾ ਕਰ ਸਕਦੇ ਹਾਂ। ਉਸੇ ਕਰਕੇ ਫਿਰ ਮੈਂ ਉੱਥੇ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜਲੰਧਰ ਤੋਂ ਮੈਂ ਪਾਸ ਨਹੀਂ ਹੋ ਸਕਿਆ, ਫਿਰ ਮੈਂ ਦਿੱਲੀ, ਅੱਜ ਉੱਥੇ ਤਕਰੀਬਨ ਮੋਰ ਦੈਨ 200 ਪੀਪਲਸ ਵਰਕਿੰਗ ਇਨ ਇੰਡੀਆ। ਤਾਂ ਮੈਂ ਕਹੂੰਗਾ ਕਿ ਜਿਸ ਤਰ੍ਹਾਂ ਦੇ ਮੇਰਾ ਕੰਮ ਸੀਗਾ ਉਹਦੇ ਵਿੱਚ ਹੀ ਇੱਕ ਫੈਕਟਰਿੰਗ ਕੰਪਨੀ ਹੁੰਦੀ ਆ ਕਿ ਜਿਹੜੇ ਤੁਹਾਡੇ ਪੈਸੇ ਫਾਈਨੈਂਸ ਕਰਦੀ। ਤਾਂ ਮੈਂ ਕਿਹਾ ਕਿ ਫਾਈਨੈਂਸ ਕੰਪਨੀ ਕਿਉਂ ਨਹੀਂ, ਮੈਂ ਹੀ ਫਾਈਨੈਂਸ ਖੋਲ੍ਹ ਲਈ। ਤਾਂ ਜਿਹੜਾ ਕੰਸਟਰਕਸ਼ਨ ਵਾਲਾ ਪਾਰਟ ਸੀਗਾ ਇਹ ਗੁਰੂ ਮਹਾਰਾਜ ਨੇ ਮੈਨੂੰ ਆਪੇ ਤੋਰ ਦਿੱਤਾ। ਤਾਂ ਮੈਂ ਇੱਦਾਂ ਨਹੀਂ, ਮੈਂ ਕਿਸੇ ਵੱਲ ਦੇਖ ਕੇ ਨਹੀਂ ਗਾ ਕਿ ਮੈਂ ਕਹੂੰਗਾ ਕਿ ਮੈਨੂੰ
ਆਪ ਨਹੀਂ ਪਤਾ ਕਿ ਜੋ ਵੀ ਕਰ ਰਿਹਾ ਸੱਚੇ ਪਾਤਸ਼ਾਹ ਮਹਾਰਾਜ ਹੀ ਕਰ ਰਿਹਾ। ਨਾ ਹੀ ਮੈਂ ਕਿਸੇ ਵੱਲ ਦੇਖ ਕੇ ਕੀਤਾ ਅੱਜ ਤੱਕ, ਜੋ ਕਰ ਰਿਹਾ ਵਧੀਆ ਹੀ ਕਰ ਰਿਹਾ। ਤਾਂ ਨਾ ਹੀ ਅਸੀਂ ਕਿਸੇ ਦੇ ਕੋਲ ਕਦੀ ਕਿਸੇ ਦਾ ਦੇਖ ਕੇ ਕੁਛ ਕਰਨ ਗਏ ਹਾਂ, ਵੀ ਨਾ ਹੀ ਕਦੀ ਕਿਹਾ ਵੀ ਅਸੀਂ ਆਹ ਕਰਨ ਜਾਣਾ ਆ। ਪਤਾ ਨਹੀਂ ਮਹਾਰਾਜ ਕਿੱਥੋਂ ਕਾਲਾਂ ਕਰਾਉਂਦਾ ਆ। ਫਿਰ ਅਸੀਂ ਤਾਂ ਹਮੇਸ਼ਾ ਇਨ ਕਾਲ ਅਤੇ ਇਨਕਮਿੰਗ ਕਾਲ ਦੇ ਕੰਮ ਕੀਤੇ ਸਾਰੇ। ਆਪ ਕਿਸੇ ਨੂੰ ਕਾਲ ਕਰਕੇ ਕਦੀ ਕੁਛ ਨਹੀਂ ਲਿਆ। And Harleen, tell me a little bit about Let's Share a Meal. So yeah, as you said, that we are a non-profit organization based in New Jersey. We do serve multiple people, not just in the tri-state area, but now we have chapters all over the country because of the 50 meals drive that we did last year, as I told you about. We also have ongoing projects internationally as well. We have provided relief in multiple ways. For example, in the Syrian war and in the Ukraine war, we have sent supplies. And yeah, we we are just trying to open as many chapters as possible to get the most amount of food supplies to whoever needs it the most. And I read that you started this organization in 2010. Onkar ji, ਇਹ ਆਰਗੇਨਾਈਜੇਸ਼ਨ ਤੁਸੀਂ ਕਿਵੇਂ ਸ਼ੁਰੂ ਕੀਤੀ? ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਇਹਦਾ ਆਈਡੀਆ ਆਇਆ? ਸਾਡੇ ਘਰ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਸੀਗਾ। ਜਿਹੜਾ ਲੰਗਰ ਬਣਿਆ ਸੀਗਾ ਉਹ 10% ਵੀ ਨਹੀਂ ਯੂਜ਼ ਹੋਇਆ ਸੀ। ਤਾਂ ਮੈਂ ਫਿਰ ਜਾ ਕੇ ਆਪਣੇ ਆਫਿਸ 'ਚ ਬੈਠ ਗਿਆ। ਮੈਂ ਕਿਹਾ ਵੀ ਗੁਰੂ ਸਾਹਿਬ ਨੇ ਲੰਗਰ ਜਿਹੜਾ ਆਪਣਾ ਤਿਆਰ ਕੀਤਾ ਸੀਗਾ ਇਹ ਲੋੜਵੰਦਾਂ ਵਾਸਤੇ ਤਿਆਰ ਕੀਤਾ ਸੀ। ਅਸੀਂ ਧੱਕੇ ਨਾਲ ਕਹਿ ਰਹੇ ਸੀ ਲੈ ਜਾਓ। ਉਸੇ ਦਿਨ ਮੇਰਾ ਮਨ ਨਹੀਂ ਲੱਗਾ, ਤਾਂ ਮੈਂ ਕੁਝ ਸਰਚ ਕਰਨ ਲੱਗ ਗਿਆ ਕਿ ਇੱਥੇ ਕਿੱਥੇ ਬੰਦਿਆਂ ਨੂੰ ਇੱਦਾਂ ਲੰਗਰ ਦਿੱਤਾ ਜਾ ਸਕਦਾ। ਦੈਨ ਆਈ ਫਾਈਂਡ ਆਊਟ ਕਿ ਪਹਿਲਾ ਸ਼ੈਲਟਰ ਮੈਨੂੰ ਲੱਭਿਆ ਹੋਬੋਕਨ ਦੇ ਵਿੱਚ। ਆਈ ਡਰਾਈਵ ਦੇਅਰ, ਆਈ ਗੋ ਦੇਅਰ। ਉੱਥੇ ਜਾ ਕੇ ਮੈਂ ਦੇਖਿਆ ਕਿ ਉਹਨਾਂ ਦਾ ਸਿਸਟਮ ਕੀ ਆ। ਮੈਂ ਕਿਹਾ ਇੱਥੇ ਲੰਗਰ ਲਿਆ ਕੇ ਦੇ ਸਕਦੇ? ਕਹਿੰਦੇ ਨਹੀਂ, ਯੂ ਹੈਵ ਟੂ ਮੇਕ ਅਪੁਆਇੰਟਮੈਂਟ ਦੈਨ ਯੂ ਕੈਨ ਬ੍ਰਿੰਗ ਇਟ। ਦੈਨ ਵੀ ਸਟਾਰਟ ਮੇਕ ਅਪੁਆਇੰਟਮੈਂਟ ਐਂਡ ਪਹਿਲੇ 2 ਸਾਲ ਤਾਂ ਫਿਰ ਅਸੀਂ ਇਹ ਸਾਰਾ ਪਹਿਲਾਂ ਤਾਂ ਅਸੀਂ ਉੱਦਾਂ ਹੀ ਜਾਂਦੇ ਰਹੇ। ਉਹ ਲੈਟਸ ਸ਼ੇਅਰ ਅ ਮੀਲ ਦਾ ਨਾਂ ਨਹੀਂ ਸੀਗਾ। We now open the corporation, we now put the name, we just go there and serve the food and come back. ਤਾਂ ਫਿਰ ਹੌਲੀ ਅਸੀਂ ਮੈਂ ਅਗੇਂਸਟ ਸੀਗਾ। ਮੈਂ ਹੁਣ ਵੀ ਅੱਜ ਵੀ ਇੱਕ ਗੱਲ ਕਹਿਣਾ ਜਿਹੜੀ ਮੈਂ ਸਦੀਆਂ ਤੋਂ ਕਹਿੰਦਾ ਆ ਰਿਹਾ, ਤਾਂ ਕਿ ਮੈਂ ਗੁਰੂ ਨਾਨਕ ਦੇਵ ਜੀ ਨੇ ਫੋਟੋਆਂ ਨਹੀਂ ਸੀ ਖਿਚਾਈਆਂ। ਜਦੋਂ ਇਹਨਾਂ ਨੇ ਇਹ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਦਾ ਲੰਗਰ ਲਗਾਇਆ ਸੀਗਾ, ਉਹਨਾਂ ਨੇ ਫੋਟੋਆਂ ਨਹੀਂ ਸੀ। ਮੈਂ ਅਗੇਂਸਟ ਦ ਫੋਟੋ। ਤਾਂ ਫਿਰ ਸਾਡੀਆਂ ਕਿਸੇ ਨੇ ਫੋਟੋਆਂ ਕਲੋਰਾਡੋ 'ਚ ਲਾਤੀਆਂ। ਫਿਰ ਰਿਆੜ ਭਾਜੀ ਹੁਣਾਂ ਨੇ ਸਾਨੂੰ ਦੱਸਿਆ ਕਿ ਤੁਹਾਡੀਆਂ ਫੋਟੋਆਂ ਉੱਥੇ ਲੱਗੇ, ਸਾਨੂੰ ਤੁਸੀਂ ਆਪਣੀਆਂ ਫੋਟੋ ਨਹੀਂ ਖਿੱਚਣ ਦਿੰਦੇ। ਤਾਂ ਅਸੀਂ ਕਿਹਾ ਵੀ ਚਲੋ ਠੀਕ ਆ, ਫਿਰ ਆਪਾਂ ਇਹ ਹੋਕਾ ਦਿੰਦੇ ਹਾਂ ਸਾਰੇ ਪਾਸੇ ਕਿ ਇਹ ਕੰਮ ਇਹ ਵੰਡ ਛਕੋ ਹੈ, ਕਿਸੇ ਦਾ ਨਹੀਂ ਹੈਗਾ। ਇਹ ਅੱਜ ਮੈਂ ਵੀ ਗੱਲ ਕਰ ਰਿਹਾ, ਪਰ ਇਹਦੇ ਵਿੱਚ ਭਾਈ ਮਹਿੰਦਰ ਭਾਜੀ, ਜਸਵਿੰਦਰ ਭਾਜੀ, ਰਣਜੀਤ ਭਾਜੀ, ਗੁਰਵੀਰ ਭਾਜੀ, ਅਸੀਂ ਪੰਜੇ ਇਕੁਅਲ ਆ। ਕੋਈ ਸਾਡੇ 'ਚ ਕੋਈ ਨਹੀਂ ਹੈਗਾ ਕਿ ਵੀ ਕੌਣ ਕਰ ਰਿਹਾ। ਜੇ ਮੈਂ ਕਰ ਰਿਹਾ ਉਹੀ ਓਨਾ ਹੀ ਕਰ ਰਿਹਾ, ਓਨੀ ਇੰਪੋਰਟੈਂਸ ਓਨੀ ਸਾਡੀ ਆ। ਤਾਂ ਇਸੇ ਕਰਕੇ ਸਾਡੀ ਆਰਗੇਨਾਈਜੇਸ਼ਨ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਦੀ ਨਜ਼ਰ ਨਾ ਲਵਾਵੇ। ਤਾਂ ਦਿਨ ਦੁੱਗਣੀ ਰਾਤ ਚੁਗਣੀ ਸਾਡੇ ਨਾਲ ਇੱਕ ਨੂੰ ਕਹੀਦਾ 10 ਬੰਦੇ ਇਕੱਠੇ ਹੁੰਦੇ ਨੇ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੋਂ ਕੀ ਆਪਾਂ 350 ਫੈਮਿਲੀ ਦਿੱਲੀ ਦੇ ਵਿੱਚ ਆ ਜਿਹੜੀ ਸ਼ਰਨਾਰਥੀ ਆਏ ਹੋਏ ਨੇ, ਉਹਨਾਂ ਨੂੰ ਮੰਥਲੀ ਸਾਡਾ ਸੇਵਾ ਜਿੰਨੀ ਹੁੰਦੀ ਆਪਾਂ ਕਰ ਰਹੇ ਹਾਂ। ਤਾਂ ਉਹਨਾਂ ਨੂੰ ਤਾਂ ਲੈਟਸ ਸ਼ੇਅਰ ਅ ਮੀਲ ਕਹਿੰਦੇ, ਸਾਨੂੰ ਤਾਂ ਰੱਬ ਆ ਲੈਟਸ ਸ਼ੇਅਰ ਅ ਮੀਲ ਲਗਾ। ਡੈਫੀਨੇਟਲੀ ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਨਾ, ਇਹ ਛੋਟਾ ਨਹੀਂ ਹੈ। From planning to coordination to fundraising to preparing the meals to serving the meals, it's a huge undertaking. So Harleen, what goes on behind the scenes? How do you do all of this? It's a loaded question. Honestly, we just have our team inni strong ya, inni pakki ya, that anything that we just have one meeting, right? If we have a meeting, we say 2-3 things that are high level and then we just disperse. Wow. We come back and everything is done. Honestly, that's really what happens. That is but incredible. We do have 2 major food drives that we do from Jersey City, from our home ground, that we serve throughout the tri-state area, including New York, Delaware, Pennsylvania. And for that, we do one in April, we do one in November, and those are our big ones. We serve more than 50 shelters in that one day, and we serve more than 10,000 people in that same one day. So for that, we book first, we find the time, we make a schedule, and then we just ask for volunteers to come.
And I have personally attended the Let's Share a Meal drive with my 2 young children. My older one, who's a 5-year-old, he loves it. ਉਹਨੂੰ just ਦੱਸਦਾ ਹੁੰਦਾ ਹੈ ਕਿ ਇਸ ਦਿਨ Let's Share a Meal ਹੈ, ਉਹਨੇ ਆਪਣੇ ਸਾਰੇ ਕੰਮ ਛੱਡ ਕੇ ਆਪਣੀ yellow ਟੀ-ਸ਼ਰਟ ਪਾਉਂਦਾ ਤੇ ਕਹਿੰਦਾ ਚਲੋ. ਮਤਲਬ ਇੱਕ ਉਹਦੇ 'ਚ ਵੀ ਇੱਕ ਭਾਵਨਾ ਆਉਂਦੀ ਕਿ ਮੈਂ ਕੁਝ ਕਰ ਰਿਹਾ ਨਾ. ਇੱਕ ਜਿਹੜੀ ਸੈਂਸ ਆਫ ਅਕੰਪਲਿਸ਼ਮੈਂਟ ਹੈ ਕਿ ਅਸੀਂ ਕੁਛ ਇੰਪੈਕਟ ਕ੍ਰੀਏਟ ਕਰ ਰਹੇ ਹਾਂ ਸੋਸਾਇਟੀ 'ਤੇ, ਉਹ ਬਹੁਤ ਵੱਡੀ ਹੈ. ਅਤੇ ਤੁਸੀਂ ਛੋਟੇ ਜਿਹੇ ਬੱਚੇ ਵਿੱਚ ਵੀ ਦੇਖ ਸਕਦੇ ਹੋ. ਅਤੇ ਲਾਸਟ ਵੀਕ ਹੀ ਹੈਡ ਅ special week at a school, and he took pictures of him in his Let's Share a Meal t-shirt and videos of him and shared with his community at school. So he was so proud of himself. So I feel like all the volunteers, and I've seen, I felt the energy in the room. I feel like all the volunteers who are there, they drive motivation from it, and they drive a sense of accomplishment, pride from doing that work that you guys have started. And that is incredible. ਤੁਸੀਂ ਬਾਕੀਆਂ ਨੂੰ ਵੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਹੈ. ਅਤੇ ਅਸੀਂ ਬਹੁਤ ਜ਼ਿਆਦਾ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਦੇ ਹਾਂ. ਜੇ ਕੋਈ ਕੰਮ ਕਰ ਰਿਹਾ ਉਹ ਸੇਵਾ ਨਹੀਂ ਕਰ ਸਕਦਾ, ਜੋ ਸੇਵਾ ਕਰ ਰਿਹਾ ਉਹ ਕੰਮ 'ਚ ਇੰਨਾ ਸਕਸੈਸਫੁਲ ਨਹੀਂ ਹੈ. ਓਂਕਾਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਦੋਨੋਂ ਜਿਹੜੇ ਆਪਣੇ ਲਾਈਫ ਦੇ ਪੱਖ ਹੈ ਉਹਨੂੰ ਬੈਲੈਂਸ ਕਿਵੇਂ ਕਰ ਸਕਦੇ ਹਾਂ? ਬਿਲਕੁਲ ਜੀ, ਕੁਐਸਚਨ ਬਹੁਤ ਵਧੀਆ ਤੁਹਾਡਾ. ਹਰੇਕ ਬੰਦੇ ਦੀ ਇੱਕ ਇੰਪੋਰਟੈਂਸ ਹੁੰਦੀ ਹੈ ਹਰੇਕ ਚੀਜ਼ ਕਰਨ ਦੀ. ਇੱਕ ਕਹਿੰਦਾ ਮੇਰੇ ਕੋਲ ਗੁਰਦੁਆਰੇ ਜਾਣ ਦਾ ਟਾਈਮ ਨਹੀਂ ਗਾ, ਇੱਕ ਕਹਿੰਦਾ ਮੇਰਾ ਦਿਨ ਹੀ ਗੁਰਦੁਆਰੇ ਤੋਂ ਸ਼ੁਰੂ ਹੁੰਦਾ. ਡਿਫਰੈਂਟ ਹੋ ਗਿਆ. ਲੈਟ ਸ਼ੇਅਰ ਏ ਮੀਲ ਨੇ, ਉਸ ਵੀ ਗੱਲ ਮੈਂ ਤੁਹਾਨੂੰ ਦੱਸਦਾ, ਲੈਟ ਸ਼ੇਅਰ ਏ ਮੀਲ ਨੇ ਆਪਾਂ ਨੇ ਜਿਹੜਾ ਆਪਾਂ ਇੰਡੀਅਨ ਬੋਰਨ ਆ ਜਾਂ ਆਪਾਂ ਓਵਰਸੀਜ਼ ਬੋਰਨ ਹੈਗੇ ਆ, ਆਪਣੇ ਜਿਹੜਾ ਦਿਮਾਗ ਦੇ ਵਿੱਚ ਲੈਟ ਸ਼ੇਅਰ ਜਾਂ ਆਪਣੇ ਵੰਡ ਛਕਣ ਦੀ ਭਾਵਨਾ ਇਹ ਆਪਾਂ ਨੂੰ ਉੱਥੇ ਲੰਗਰ ਲੱਗਦੇ ਦੇਖੇ ਆ, ਉੱਥੋਂ ਹੀ ਆਪਾਂ ਲੰਗਰ ਸਿੱਖਿਆ. ਇੱਥੇ ਆਪਾਂ ਬੱਚਿਆਂ ਨੂੰ ਸਿਰਫ ਬੁੱਕਾਂ 'ਚ ਪੜ੍ਹਾ ਸਕਦੇ ਸੀ, ਪ੍ਰੈਕਟੀਕਲ ਨਹੀਂ ਸੀ ਸਿਖਾ ਸਕਦੇ. ਉਹਨਾਂ ਨੂੰ ਲੈਟ ਸ਼ੇਅਰ ਏ ਮੀਲ ਨੇ ਉਹਨਾਂ ਨੂੰ ਪ੍ਰੈਕਟੀਕਲ ਸਿਖਾਤਾ. ਅਸੀਂ ਇੱਕ ਦਿਨ ਦੇ ਲੰਗਰ ਨਾਲ ਕਿਸੇ ਦਾ ਢਿੱਡ ਨਹੀਂ ਭਰ ਸਕਦੇ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭਰ ਸਕਦੇ, ਪਰ ਹਾਂ ਅਸੀਂ ਆਪਣੇ ਜਿੰਨੇ ਵੀ ਵਿਊਅਰ ਨੇ, ਜਿੰਨੇ ਵੀ ਉਹਨੂੰ ਦੇਖਦੇ ਨੇ ਲੈਟ ਸ਼ੇਅਰ ਏ ਮੀਲ, ਉਹ ਹਰੇਕ ਬੰਦਾ ਇੱਕ ਆਪਣੇ ਆਪ 'ਚ ਹੀ ਔਰਗਨਾਈਜੇਸ਼ਨ ਬਣ ਦਿੰਦਾ ਫਾਰ ਲਾਈਫ ਲੌਂਗ ਦੇ ਲਈ, ਕਿ ਇੱਥੇ ਅਸੀਂ ਸਾਡਾ ਧਰਮ ਸਾਨੂੰ ਵੰਡ ਛਕਣ ਦੀ ਭਾਵਨਾ ਦਿੰਦਾ. ਤਾਂ ਅਸੀਂ ਉਦੋਂ ਲੈ ਕੇ ਹੀ ਸਾਡਾ ਉਹੀ ਕੰਮ ਆ. ਸਾਡਾ ਸਭ ਤੋਂ ਜ਼ਿਆਦਾ ਮੇਨ ਫੋਕਸ ਬੱਚੇ ਆ, ਕਿ ਬੱਚਿਆਂ ਨੂੰ ਪਤਾ ਲੱਗ ਜਾਵੇ ਕਿ ਸਿੱਖ ਧਰਮ ਦੇ ਵਿੱਚ ਵੰਡ ਛਕੋ ਦੀ ਕਿੱਡੀ ਮਹੱਤਤਾ ਆ. ਉਹਦੇ ਨੂੰ ਲੈ ਕੇ ਹੀ ਅੱਗੇ ਚੱਲ ਰਿਹਾ. ਹਾਂ, ਜਿਹੜੀ ਤੁਸੀਂ ਆਹ ਗੱਲ ਕਹੀ ਆ ਕਿ ਆਪਣਾ ਕਿੱਦਾਂ ਬੈਲੈਂਸ ਕਰ ਸਕਦੇ ਆ, ਬੈਲੈਂਸ ਸਾਰੀਆਂ ਚੀਜ਼ਾਂ ਦੇ ਇੰਪੋਰਟੈਂਸ ਕਰਦੀਆਂ ਆ. ਜਦੋਂ ਇੰਪੋਰਟੈਂਸ ਜਿਹੜੀ ਚੀਜ਼ ਨੂੰ ਆਪਾਂ ਜਿੰਨੀ ਦਿੰਦੇ ਆ ਨਾ, ਉਹੀ ਕਰ ਹੁੰਦੀ ਆ. ਜੇ ਤੁਸੀਂ ਇੰਪੋਰਟੈਂਸ ਸਿੱਧੀ, ਮਤਲਬ ਤੁਹਾਨੂੰ ਪਹਿਲਾਂ ਵੀ ਗੱਲ ਦੱਸਿਆ ਵੀ ਜਦੋਂ ਬੰਦਾ, ਜੇ ਤੂੰ ਮੇਰਾ ਹੋ ਰਿਹਾ ਸਭ ਜਗ ਤੇਰਾ ਹੋਏ, ਇਹ ਗੱਲ ਇਹ ਤੁਕ ਸਾਰਿਆਂ ਨੂੰ ਪਤਾ. ਮੈਂ ਉਹ ਤੁਕ ਲੈ ਕੇ ਆਪਣੀ ਜ਼ਿੰਦਗੀ 'ਚ ਪਾਈ ਆ. ਮੈਂ ਜਦ ਉਹਦਾ ਹੋ ਗਿਆ ਤਾਂ ਉਹਨੇ ਮੇਰਾ ਸਾਰਾ ਜੱਗ ਕੀਤਾ ਪਿਆ. ਇਹ ਇਸ ਨਾਟ ਏ ਠੋਕ, ਇਸ ਮੈਂ ਆਪਣੀ ਜ਼ਿੰਦਗੀ 'ਚ ਹਟਾ ਰਿਹਾ. ਤਾਂ ਜੇ ਸਾਰੇ ਬੰਦੇ ਆਪਣੇ ਸਾਰੇ ਇਸ ਭਾਵਨਾ ਨੂੰ ਮੰਨ ਲੈਣ ਕਿ ਜਦੋਂ ਤੁਸੀਂ ਗੁਰੂ ਦੇ ਵਾਲੇ ਹੋ ਜਾਂਦੇ ਆ ਤਾਂ ਗੁਰੂ ਦੇ ਸਿੱਖਿਆ ਦੇ ਤੁਰਨ ਲੱਗ ਪੈਂਦੇ ਆ, ਤਾਂ ਰੱਬ ਵੀ ਸਾਰੇ ਰਸਤੇ ਖੋਲ੍ਹ ਦਿੰਦਾ ਆ, ਸਾਰੇ ਕੰਮ ਬੈਲੈਂਸ ਹੋ ਜਾਂਦੇ ਨੇ. ਅੱਜ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਬੰਦੇ ਦੀ ਕੀ ਔਕਾਤ ਹੁੰਦੀ ਆ. ਅੱਜ ਬਿਜ਼ਨਸ ਵੀ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਅਣਗਿਣਤ ਬੰਦੇ ਨੇ ਆਪਣੇ ਨਾਲ ਜਿਹੜੇ ਜੁੜੇ ਹੋਏ ਨੇ ਕੰਮ ਦੇ ਨਾਲ. ਤਾਂ ਆਪਾਂ ਨੂੰ, ਮੇਰਾ ਸਭ ਤੋਂ ਇੰਪੋਰਟੈਂਟ ਟਾਈਮ ਇਹ ਆ ਕਿ ਮੈਂ ਆਪਣਾ ਮਹਾਰਾਜ ਸੱਚੇ ਪਾਤਸ਼ਾਹ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਾਈਦੇ ਆ. ਮੈਂ ਤੁਹਾਨੂੰ ਬਹੁਤ ਵਾਰੀ ਦੇਖਿਆ ਹੋਇਆ ਹੈ. ਅਤੇ ਜਦੋਂ ਮੈਂ ਅੱਗੇ ਵੀ ਕਿਹਾ ਕਿ ਜਦੋਂ ਮੈਂ ਤੁਹਾਨੂੰ ਪਹਿਲੀ ਵਾਰੀ ਮਿਲੀ, ਮੈਨੂੰ ਨਹੀਂ ਪਤਾ ਸੀ ਕਿ ਲੈਟਸ ਸ਼ੇਅਰ ਅ ਮੀਲ ਆਰਗੇਨਾਈਜੇਸ਼ਨ ਤੁਸੀਂ ਸ਼ੁਰੂ ਕੀਤੀ ਹੈ ਜਾਂ ਤੁਹਾਡੇ ਹੋਰ ਬਿਜ਼ਨਸਿਸ ਨੇ. ਆਲ ਆਈ ਨਿਊ ਵਾਜ਼ ਆਈ ਸੀ ਅ ਸੇਵਾਦਾਰ ਇਨ ਯੂ, and you are somebody who's a part of the Sangat, helping anybody you touch. So that was something which was very inspirational for me. And then once I started learning more about you, I found out so many other things and so many other aspects of your life that inspired me. And I hope we can do the same for our audience. So ਇਸ ਕਰਕੇ thank you ਮੇਰੇ ਵੱਲੋਂ ਕਿ ਤੁਸੀਂ ਉਹ ਕੰਮ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਇੰਸਪਾਇਰ ਕਰ ਰਹੇ ਹੋ. ਅਤੇ ਜੇ ਆਪਾਂ ਗੱਲ ਕਰੀਏ ਬੱਚਿਆਂ ਨੂੰ ਇਹ ਚੀਜ਼ ਸਿਖਾਉਣ ਦੀ, ਤੁਸੀਂ ਕਿਹਾ ਕਿ ਇਹਦਾ ਸਭ ਤੋਂ ਵੱਡਾ ਜਿਹੜਾ ਓਬਜੈਕਟਿਵ ਹੈ ਕਿ ਅਸੀਂ ਬੱਚਿਆਂ ਦੇ ਵਿੱਚੋਂ ਭਾਵਨਾ ਪੈਦਾ ਕਰ ਪਾਈਏ. ਹੁਣ ਹਰਲੀਨ ਹੈ, she was born here, she grew up here. How do you think you were able to draw her in, and how do you think, Harleen, that his work has influenced you? So we'll start with you, Onkar ji. ਮੈਂ ਥੋੜ੍ਹੀ ਜਿਹੀ ਇਹਨੂੰ ਬੈਕ 'ਤੇ ਲੈ ਕੇ ਜਾਣਾ. ਜਦੋਂ ਇੰਡੀਆ ਤੋਂ ਆਏ ਸੀਗੇ, ਜਦੋਂ ਵੀ ਕੋਈ ਵੀ ਬੱਚਾ ਬਾਹਰੋਂ ਆਉਂਦਾ ਸੀਗਾ, ਉਹ ਇੰਗਲਿਸ਼ 'ਚ ਹੀ ਗੱਲ ਕਰਦਾ ਸੀ.
ਤਾਂ ਮੈਂ ਕਿਹਾ ਜੇ ਮੈਂ ਬਾਹਰ ਗਿਆ ਤਾਂ ਮੈਂ ਸਭ ਤੋਂ ਪਹਿਲਾ ਕੰਮ ਇਹੀ ਰੱਖਾਂਗਾ, ਮੇਰੇ ਬੱਚੇ ਪੰਜਾਬੀ ਲਿਖਣਗੇ ਵੀ, ਬੋਲਣਗੇ ਵੀ, ਪੜ੍ਹਨਗੇ ਵੀ। ਤਾਂ ਇਹਦੇ 'ਤੇ ਵਰਕ ਹੀ ਕਰਨਾ ਪੈਂਦਾ, ਮਾਂ ਪਿਓ ਨੂੰ ਹੀ ਕਰਨਾ ਪੈਂਦਾ, ਕਿਸੇ ਹੋਰ ਦੇ ਜਾਂ ਟੀਚਰ ਨੇ ਨਹੀਂ ਕਰਾਉਣਾ। ਇਹ ਸਕੂਲਾਂ 'ਚ ਸਕੂਲ ਬਣੇ ਨੇ ਉਹ ਇੰਨਾ ਕੰਮ ਕਰਵਾਉਂਦੇ ਨੇ, ਨੋ ਡਾਊਟ, ਪਰ ਐਂਡ ਆਫ ਦਾ ਡੇ ਜਿੰਨਾ ਮਾਂ ਪਿਓ ਨੇ ਉਹਦੇ ਵਿੱਚ ਪਾਉਣਾ ਉਹੀ ਹੋਣਾ। ਅੱਜ ਦੀ ਤਰੀਕ ਦੇ ਵਿੱਚ ਇਹ ਮੋਰ ਦੈਨ 30 ਟਾਈਮ ਇੰਡੀਆ ਜਾ ਚੁੱਕੀ ਹੈ। ਵਾਓ। ਜਦੋਂ ਇਹਨੇ ਕਾਲਜ ਜਾਣਾ ਸੀਗਾ ਤਾਂ ਇਹਨੇ ਮੇਰੇ ਨਾਲ ਜਿੱਦ ਕਰਕੇ, ਮੈਂ ਕਿਹਾ ਕਹਿੰਦੀ ਮੈਂ ਸਹਿਜ ਪਾਠ ਕਰਕੇ ਹੀ ਜਾਣਾ ਗੁਰਮੁਖੀ ਤੋਂ, ਤਾਂ ਉਹ ਮੇਰੇ ਲਈ ਵਿਨ ਵਿਨ ਸਿਚੁਏਸ਼ਨ ਹੋ ਗਈ। ਉਸ ਤੋਂ ਬਾਅਦ ਇਹਦੇ ਕੀਰਤਨ ਦੀਆਂ ਕਲਾਸਾਂ ਮੈਰੀਲੈਂਡ ਤੋਂ ਉਸਤਾਦ ਜੀ ਆਉਂਦੇ ਸੀ ਸਾਡੇ ਘਰ 15 ਦਿਨੀ, ਤਾਂ ਉਹ ਆ ਕੇ ਇਹਨੂੰ ਘੰਟਾ ਭਰ ਸਿਖਾ ਕੇ ਜਾਂਦੇ ਸੀਗੇ। ਅੱਜ ਸਾਰਿਆਂ ਨੂੰ ਪਤਾ ਕਿ ਇਹ ਕਲਾਸੀਕਲ ਕੀਰਤਨ ਕਿੱਦਾਂ ਕਰਦੇ ਆ, ਤਾਂ ਉਹ ਆ ਕੇ ਜਿੱਦਾਂ ਤੁਸੀਂ ਆਪ ਵਿੱਚ ਇਹਨਾਂ ਦੀ ਜੁੜੋਗੇ ਤਾਂ ਉਹਦੇ ਨਾਲ ਹੀ ਇਹ ਬੱਚੇ ਆਪਣੇ ਨਾਲ ਜੁੜਦੇ ਆ। ਤਾਂ ਆਪਾਂ ਨੂੰ ਜਦੋਂ ਆਪਾਂ ਇਹਨਾਂ ਨੂੰ ਸਭ ਤੋਂ ਵੱਧ ਆਪਣੇ ਨਾਲ ਜੋੜ ਲਿਆ, ਆਪਣੇ ਧਰਮ ਨਾਲ ਜੋੜ ਲਿਆ, ਆਪਣੇ ਸੰਸਕ੍ਰਿਤੀ ਦੇ ਨਾਲ ਜੋੜ ਲਿਆ, ਆਪਣੇ ਇਤਿਹਾਸ ਨਾਲ ਜੋੜ ਲਿਆ, ਆਪਣੇ ਕਲਚਰ ਦੇ ਨਾਲ ਜੋੜ ਲਿਆ, ਉਹ ਸਭ ਤੋਂ ਵੱਡੀ ਵੈਨ ਇੱਥੇ ਉਹੀ ਹੈ ਮੇਰੇ ਹਿਸਾਬ ਨਾਲ। ਨਹੀਂ, ਦੈਟ ਇਜ਼ ਰੀਅਲੀ ਇੰਪੋਰਟੈਂਟ। ਮੇਰੇ ਵੀ ਜਿਵੇਂ ਬੱਚੇ ਹੈ ਨਾ, ਅਤੇ ਸਾਡੀ ਵੀ ਘਰ ਵਿੱਚ ਇਹੀ ਸੋਚ ਸੀਗੀ ਕਿ ਇਹਨਾਂ ਨੇ ਪੰਜਾਬੀ ਸਿੱਖਣੀ ਇਹਨਾਂ ਲਈ ਹਾਰਡ ਹੋਣੀ ਹੈ, ਇੰਗਲਿਸ਼ ਇਹਨਾਂ ਨੇ ਸਿੱਖੀ ਜਾਣੀ ਹੈ। ਅਤੇ ਇੱਕ ਸਪੈਸ਼ਲ ਐਫਰਟ ਲੱਗਦਾ ਹੈ ਉਹਨਾਂ ਨੂੰ ਲੈਂਗੁਏਜ ਸਿਖਾਉਣ ਦਾ, ਸਪੈਸ਼ਲੀ ਰੀਡਿੰਗ ਐਂਡ ਰਾਈਟਿੰਗ। ਬੋਲਣਾ ਚਲੋ ਸਿੱਖ ਜਾਂਦੇ ਜੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਲੋਕ ਪੰਜਾਬੀ ਦੇ ਵਿੱਚ ਗੱਲ ਕਰ ਰਹੇ, ਅਤੇ ਉਹ ਉਹਨਾਂ ਲਈ ਇੰਨਾ ਔਖਾ ਨਹੀਂ ਹੁੰਦਾ। ਪਰ ਜਿਹੜਾ ਲਿਖਣਾ ਪੜ੍ਹਨਾ ਸਿਖਾਉਣਾ ਹੈ, ਕਿਉਂਕਿ ਉਹ ਆਪਣੇ ਕਰਿਕੂਲਮ ਦਾ ਪਾਰਟ ਨਹੀਂ ਹੈ, ਉਹ ਇੱਕ ਥੋੜ੍ਹਾ ਜਿਹਾ ਵੱਡਾ ਕੰਮ ਹੈ। ਅਤੇ ਹਰਲੀਨ, how do you think this has influenced you and affected other aspects of your life? Oh, influenced me. I think that's what makes me who I am, honestly, right? So you are what you learn about yourself very early on. So jidhan bhi tera childhood hunda hai, that's how you grow up, that's how you learn, and you always go back to what you're taught, what your values are, because in childhood is where you make your roots. So very early on, because I've only gone to India 30 times, more than that, because and I you're started 25. Yes. And you've already been to India 30 times. That is incredible. The first time I went, I was actually 3 years old, and I went without my parents because my friends were going, and I was like, they just sent me कि तू तो जा India, साढ़े तो पता नहीं जा होना कि नहीं बात, right? Yeah. So I went, and that's where I learned कि it was a culture shock for a 3-year-old. And I had to adapt. I didn't have my parents. I couldn't cry to anybody. So that was a very pivotal point for me to adapt to my situation, right? So ਉਹਦੇ ਵਿੱਚ ਮੈਨੂੰ adaptability, which is a very, very hard thing to learn. You can't learn that. So because I had that one aspect, and then obviously ਅੱਗੇ ਤੋਂ culture, this and that, that was my fun. I liked it. It was my culture, because American ਦੇ ਵਿੱਚ ਮੈਨੂੰ culture ਹੀ ਨਹੀਂ ਕੋਈ ਮਿਲਿਆ ਨਾ ਇੱਥੇ. So I found some kind of culture that I could connect with. So there you go. And then my personality is very, very much in line with what my dad said previously. That is incredible. And Onkar ji, ਜੇ ਆਪਾਂ ਗੱਲ ਕਰਦੇ ਹਾਂ ਇੰਪੈਕਟ ਦੀ, ਹਰਲੀਨ ਨੇ ਜਸਟ ਹੁਣੇ ਕਿਹਾ ਕਿ ਉਹਨੂੰ ਇਸ ਚੀਜ਼ ਦਾ ਕਿਵੇਂ ਇੰਪੈਕਟ ਹੋਇਆ, ਉਹਦੀ ਲਾਈਫ 'ਤੇ ਕਿਵੇਂ ਇਨਫਲੂਐਂਸ ਕੀਤਾ। ਜੇ ਅਸੀਂ ਬਰੋਡਰ ਕਮਿਊਨਿਟੀ ਦੀ ਗੱਲ ਕਰਦੇ ਹਾਂ, ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਹਾਊ ਹੈਜ਼ ਯੋਰ ਵਰਕ, ਸਪੈਸ਼ਲੀ ਯੋਰ ਕੰਟਰੀਬਿਊਸ਼ਨ ਟੂ ਲੈਟਸ ਸ਼ੇਅਰ ਅ ਮੀਲ, ਹਾਊ ਹੈਜ਼ ਦੈਟ ਇਨਫਲੂਐਂਸਡ ਦ ਕਮਿਊਨਿਟੀ ਅਰਾਊਂਡ ਅਸ? ਬਿਲਕੁਲ, ਜਿਸ ਤਰ੍ਹਾਂ ਕਿ ਪਿਛਲੇ ਸਾਲ ਨੇ ਦੱਸਿਆ ਕਿ ਅਸੀਂ ਸਾਰੀਆਂ ਸਟੇਟਾਂ ਦੇ ਵਿੱਚ ਕੀਤਾ ਲੈਟਸ ਸ਼ੇਅਰ ਅ ਮੀਲ। ਤਾਂ ਜਿੱਥੇ ਵੀ ਅਸੀਂ ਹੋਮਲੈਸ ਸ਼ੈਲਟਰ ਲੱਭ ਕੇ ਉੱਥੇ ਲੋਕਲ ਗੁਰਦੁਆਰਾ ਲੱਭਣ ਦੀ ਕੋਸ਼ਿਸ਼ ਕੀਤੀ। ਜੇ ਨਹੀਂ ਲੱਭਿਆ ਤਾਂ ਫਿਰ ਅਸੀਂ ਉੱਥੇ ਹੋਟਲ ਲੱਭਣ ਦੀ ਕੋਸ਼ਿਸ਼ ਕੀਤੀ, ਰੈਸਟੋਰੈਂਟ ਲੱਭਣ ਦੀ ਕੋਸ਼ਿਸ਼ ਕੀਤੀ, ਫਿਰ ਉੱਥੋਂ ਕਮਿਊਨਿਟੀ ਲੱਭਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਲੱਭ ਕੇ ਉੱਥੇ ਲੰਗਰ ਸਰਵ ਕੀਤਾ। ਪਰ ਸਰਵ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਅਗਲੇ, ਇਹ ਹੁੰਦਾ ਸੀ ਸੈਟਰਡੇ ਸੰਡੇ ਦਾ, ਮੰਡੇ ਉਹਨਾਂ ਨੂੰ ਕਾਲ ਕਰਦੇ ਸੀ ਤੁਸੀਂ ਕਿੱਦਾਂ ਫੀਲ ਕੀਤਾ। ਉਹ ਕਹਿੰਦੇ ਅਸੀਂ ਤਾਂ ਹੁਣ ਹਰੇਕ ਵਾਰੀ ਕਰਨਾ, ਤੁਸੀਂ ਦੱਸੋ ਸਹੀ ਸਾਨੂੰ ਕਦੋਂ ਕਰਨਾ। ਅਸੀਂ ਇੰਨੇ ਵਧੀਆ ਉਹਨਾਂ ਨੇ ਅਸੀਂ ਕਿਹਾ ਵੀ 1-2 ਥਾਵਾਂ 'ਤੇ ਸਾਨੂੰ ਗੁਰਦੁਆਰੇ ਨਹੀਂ ਮਿਲੇ, ਰੈਸਟੋਰੈਂਟ ਵਾਲਿਆਂ ਨੂੰ ਕਿਹਾ ਵੀ ਇੱਥੇ ਖਾਣਾ ਦੇ ਕੇ ਆਉਣਾ। ਅਸੀਂ ਸ਼ਰਟਾਂ ਭੇਜਦੇ ਸੀਗੇ ਆਪਣੀਆਂ, ਖਾਣੇ ਦਾ ਔਡਰ ਕਰਦੇ ਸੀਗੇ ਵੀ ਜੇ ਤੁਸੀਂ ਨਹੀਂ ਜਾ ਸਕਦੇ ਉਬਰ ਲੈ ਜਾਏਗੀ ਖਾਣਾ। ਉਹ ਆਪ ਲੈ ਕੇ ਗਏ, ਉਹਨਾਂ ਨੇ ਸਾਡੇ ਤੋਂ ਪੈਸੇ ਵੀ ਨਹੀਂ ਲੈ ਕਿਸੇ ਤੋਂ। ਅੱਛਾ। ਅਸੀਂ 1 ਰੁਪਇਆ ਨਹੀਂ ਖਰਚ ਕੀਤਾ।
ਅਸੀਂ ਉਹਨਾਂ ਨੇ ਜਦ ਕਿ ਸਾਨੂੰ ਹਰੇਕ ਨੇ ਸਾਨੂੰ ਵੱਖਰੇ ਵੱਖਰੇ ਸਾਡੇ ਕਮੈਂਟ ਸੁਣਾਏ ਨੇ ਸਾਰੇ, ਪਰ ਸਭ ਤੋਂ ਵਧੀਆ ਕਮੈਂਟ ਇਹੀ ਆਏ ਨੇ ਕਿ ਹਰੇਕ ਨੇ ਇਸ ਚੀਜ਼ ਨੂੰ ਲਾਈਕ ਕੀਤਾ ਕਿ ਕਈ ਜਗ੍ਹਾ 'ਤੇ ਇੱਦਾਂ ਦੀਆਂ ਵੀ ਕਿਤੇ ਗੁਰਦੁਆਰਾ ਵੀ ਲਾਗੇ ਹੈ ਨਹੀਂਗਾ, ਉਹ ਕਹਿੰਦੇ ਸਾਨੂੰ ਸੇਵਾ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਆਇਓਵਾ ਵਾਲਿਆਂ ਨੇ ਕਿਹਾ ਸੀ ਰਾਈਟ, ਤਾਂ ਆਈਡਾਹੋ ਜਿਹੜੀਆਂ ਸਟੇਟਾਂ ਆਮ ਸੁਣਨ 'ਚ ਵੀ ਨਹੀਂ ਆਉਂਦੀਆਂ, ਅਸੀਂ ਆਈਡਾਹੋ ਵੀ ਗਏ। ਵੈਰੀ ਗੁੱਡ। ਕਈ ਵਾਰੀ ਹੁੰਦਾ ਨਾ, ਬਹੁਤ ਵਾਰੀ ਸਾਡੇ ਮਨ ਦੇ ਵਿੱਚ ਕੋਈ ਭਾਵਨਾ ਹੁੰਦੀ ਹੈ ਬਟ ਸਾਨੂੰ ਪਤਾ ਨਹੀਂ ਹੁੰਦਾ ਕਿ ਕਰਨਾ ਕਿਵੇਂ। ਜੇ ਕੋਈ ਇੱਕ ਬੰਦਾ ਇਨੀਸ਼ੀਏਟਿਵ ਲੈ ਲੈਂਦਾ ਹੈ ਜਾਂ ਇੱਕ ਆਰਗੇਨਾਈਜੇਸ਼ਨ ਇਨੀਸ਼ੀਏਟਿਵ ਲੈ ਲੈਂਦੀ ਹੈ, ਅਤੇ ਬਾਕੀ ਲੋਕਾਂ ਲਈ ਵੀ ਜੁੜਨਾ ਉਹਦੇ ਨਾਲ ਆਸਾਨ ਹੋ ਜਾਂਦਾ ਹੈ, ਵਰਸਸ ਕਿ ਕਾਫੀ ਲੋਕ ਚੰਗਾ ਕਰਨ ਬਾਰੇ ਸੋਚਦੇ ਆ ਨਾ, ਬਟ ਅਸੀਂ ਆਪਣੀ ਲਾਈਫ ਦੇ ਵਿੱਚ ਇੰਨੇ ਕੁ ਰੁੱਝ ਜਾਂਦੇ ਹਾਂ ਬੱਚਿਆਂ ਦੇ ਵਿੱਚ, ਕੰਮ ਦੇ ਵਿੱਚ, ਹੋਰ ਜ਼ਿੰਮੇਵਾਰੀਆਂ ਦੇ ਵਿੱਚ, ਕਿ ਸਾਡੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਉਹ ਸਮਾਂ ਕੱਢਣਾ ਸਪੈਸ਼ਲੀ। ਬਟ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਜਿਵੇਂ ਇੱਕ ਵਾਰ ਤੁਸੀਂ ਉਹ ਪਲੈਟਫਾਰਮ ਕ੍ਰੀਏਟ ਕਰਤਾ, ਅਤੇ ਆਈ ਨੋ ਲੈਟਸ ਸ਼ੇਅਰ ਅ ਮੀਲ ਅਟਰੈਕਟਸ ਥਾਊਜ਼ੈਂਡਸ ਆਫ ਵੋਲੰਟੀਅਰਸ ਈਵਨ ਇਨ ਜਰਸੀ ਸਿਟੀ, ਜੋ ਕਿ ਮੈਨੂੰ ਲੱਗਦਾ ਕਿ ਬਹੁਤ ਖਾਸ ਹੈ ਕਿ ਇੱਕ ਲੋਕਾਂ ਨੂੰ ਇੱਕ ਜਗ੍ਹਾ ਦੇਣਾ ਤਾਂ ਕਿ ਉਹ ਆਪਣੇ ਅੰਦਰ ਦੀ ਜਿਹੜੀ ਸੇਵਾ ਭਾਵਨਾ ਹੈ ਉਹਨੂੰ ਐਕਸਪ੍ਰੈਸ ਕਰ ਸਕਣ। ਹਰਲੀਨ, what is the organization's vision for the future? Where do you see it going? I think you should ask this question to my dad. Sure. If you asked us this last year, he said, "मैं 50 states to which every state to just lecture meal karna hai," and we're all just like, "What? Hona kidda hoga?" And honestly, I'm still shocked. But asi kar ditta, asi kita, and we have contacts. ਅਸੀਂ ਹਰੇਕ ਸਟੇਟ ਦੇ ਵਿੱਚ ਇੱਕ ਨਾ ਇੱਕ I think we have 2 to 3 contacts now in every single state. So that's where we went from last year. So I think ਹੁਣ ਤਾਂ internationally ਹੈ, what my dad will say. ਜੇ ਤੁਸੀਂ ਇੱਕ ਸਾਲ 'ਚ 50 ਸਟੇਟਸ 'ਚ ਪਹੁੰਚ ਗਏ, so that's the reason I asked you that question ਕਿ ਹੁਣ ਅੱਗੇ ਕੀ ਤੁਹਾਡੀ ਸੋਚ ਹੈ ਕਿ where do you want to go from here? ਅੱਗੇ ਸੋਚ ਇਹੀ ਆ ਕਿ ਇਹ ਜਿਹੜਾ ਹੈਗਾ ਕਿ ਸਿੱਖ ਧਰਮ ਦੇ ਵਿੱਚ ਸਾਨੂੰ ਟਰਬਨ ਵਾਲਿਆਂ ਨੂੰ ਦੇਖ ਕੇ ਪਹਿਲਾਂ 9/11 ਦੇ ਟਾਈਮ 'ਤੇ ਕਦੀ ਕੁਛ ਕਿਹਾ, ਕਦੀ ਕੁਛ ਕਿਹਾ, ਕਦੀ ਕੁਛ ਕਿਹਾ। ਅਸੀਂ ਆਪਣੇ ਧਰਮ ਦਾ ਆਪਣੀ ਕੰਟਰੀ ਤੋਂ ਬਾਹਰ ਜਾ ਕੇ ਵੀ ਆਪਾਂ ਦੱਸ ਸਕੀਏ ਕਿ ਸਾਡੇ ਰੂਟਸ ਕੀ ਨੇ, ਰਾਈਟ। ਉਹਨੂੰ ਆਪਾਂ ਦੁਨੀਆ ਦੇ ਹਰੇਕ ਚੀਜ਼, ਆਪਾਂ ਹਰੇਕ ਜਗ੍ਹਾ 'ਤੇ ਪਹੁੰਚਾਉਣਾ। ਇਹ ਤਾਂ US 'ਚ ਹੀ ਹੋਇਆ, ਆਪਾਂ ਸਾਰੇ ਵਰਲਡ 'ਚ ਕਰਾਂਗੇ। ਇੱਥੋਂ ਤੱਕ ਕਿ ਤੁਹਾਨੂੰ ਵੀ ਪਤਾ ਕਿ ਆਪਾਂ ਆਸਟ੍ਰੇਲੀਆ 'ਚ ਵੀ ਕੀਤਾ, ਕੈਨੇਡਾ 'ਚ ਵੀ ਹੁੰਦਾ ਆ, ਜਰਮਨ 'ਚ ਵੀ ਹੁੰਦਾ ਆ, ਹੁਣ ਬਾਕੀ ਆਪਾਂ ਇੰਗਲੈਂਡ 'ਚ, ਬਾਕੀ ਸਾਰੇ ਜਿੱਥੇ ਵੀ ਕੰਟਰੀ ਹੈਗੇ ਨੇ। ਅਸੀਂ ਹੁਣ ਮਹਾਰਾਜ ਦੀ ਕਿਰਪਾ ਨਾਲ, ਨਾ ਤਾਂ ਮੈਂ ਹੀ ਲੱਗਾ ਰਿਹਾ, ਸਾਡਾ ਲੈਕਚਰ ਮਿਲ ਕਰਨ ਵਾਲੇ ਆ ਤੇ ਇਹੀ ਸੀਗੇ, ਇਹਨਾਂ ਨੇ ਕੀਤਾ, ਸਾਡੀ ਸਾਰੀ ਟੀਮ ਨੇ ਕੀਤਾ, ਤਾਂ ਗੁਰਵੀਰ ਭਾਜੀ ਹੁਣੀ ਸਾਰਿਆਂ ਨੇ ਰਲ ਕੇ ਕੀਤਾ। ਤਾਂ ਆਪਣੇ ਆਫਿਸ ਦੇ ਵਿੱਚ 2-3 ਹੋਰ ਸਾਡੇ ਵਲੰਟੀਅਰਸ ਨੇ ਹੈ, ਤਾਂ ਉਹਨਾਂ ਨੇ ਪੂਰੀ ਮਿਹਨਤ ਲਗਾਈ ਆ। ਤਾਂ ਮੇਰਾ ਤਾਂ ਵਿਜ਼ਨ ਹੀ ਹੈ, ਕਰਨ ਵਾਲੇ ਤਾਂ ਇਹੀ ਹੈ, ਮੇਰਾ ਤਾਂ ਨਾਂ ਹੀ ਲੱਗ ਜਾਂਦਾ ਵੈਸੇ, ਸਿੱਧੀ ਜਿਹੜੀ ਗੱਲ ਹੈ, ਕਰਦੇ ਇਹੀ ਹੈ ਸਾਰਾ ਕੁਛ। ਅਤੇ ਜੇ ਆਪਾਂ ਗੱਲ ਕਰੀਏ ਕਿਸੇ ਉਹ ਬੰਦੇ ਦੀ ਜੋ ਇੱਕ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਨਾ, ਟਰੱਕਿੰਗ ਹੋਏ, ਰੀਅਲ estate ਦੀ ਕੰਸਟਰਕਸ਼ਨ ਹੋਏ, ਜਾਂ ਇੱਕ ਕੋਈ ਨੋਨ ਪ੍ਰੋਫਿਟ ਆਰਗੇਨਾਈਜੇਸ਼ਨ ਦੀ ਸ਼ੁਰੂਆਤ ਹੋਏ, ਉਸ ਬੰਦੇ ਨੂੰ ਤੁਸੀਂ ਕੀ ਐਡਵਾਈਸ ਦੇ ਸਕਦੇ ਹੋ? ਹਾਂਜੀ, ਬਿਲਕੁਲ। ਆਪਾਂ ਜੇ ਅੱਜ ਮੈਂ ਟਰੱਕਿੰਗ ਕਰ ਰਿਹਾ, ਮੈਨੂੰ 30 years ਹੋ ਗਿਆ ਟਰੱਕਿੰਗ, ਉਹ ਮੇਰਾ ਪੈਸ਼ਨ ਵੀ ਆ, ਮੈਂ ਕਰ ਵੀ ਰਿਹਾ। ਟਰੱਕਿੰਗ ਉੱਪਰ ਥੱਲੇ ਜਾਂਦੀ ਰਹੀ, ਅੱਜ ਕੱਲ੍ਹ ਥੋੜ੍ਹਾ ਡਾਊਨ ਵੀ ਹੈਗੀ ਹੈ, ਪਰ ਮਿਹਨਤ ਕਿਤੇ ਡਾਊਨ ਨਹੀਂ ਗਈ। ਅੱਜ ਵੀ ਮਿਹਨਤੀ ਬੰਦੇ ਆਪਣੇ ਆਪ ਨੂੰ ਸਰਵਾਈਵ ਕਰ ਰਹੇ ਨੇ। ਚੰਗੇ ਟਾਈਮ 'ਚ ਉਹਨਾਂ ਨੇ ਬਹੁਤ ਵਧੀਆ ਪੈਸੇ ਵੀ ਕਮਾਏ ਨੇ। ਤਾਂ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਦੇ ਤਰੀਕ ਦੇ ਵਿੱਚ ਕਦੀ ਵੀ ਕਿਸੇ ਨੂੰ ਕੋਈ ਇਨਫੋਰਮੇਸ਼ਨ, ਗਾਈਡੈਂਸ ਚਾਹੀਦੀ ਆ, ਆਮ ਅਵੇਲੇਬਲ, ਟਾਕ ਟੂ ਮੀ, ਆਈ ਲਵ ਟੂ ਸ਼ੇਅਰ ਮਾਈ ਸਟੋਰੀਜ਼, ਆਈ ਲਵ ਟੂ, ਜਿੰਨੀ ਕੁ ਮੈਨੂੰ ਅਕਲ ਹੈਗੀ ਆ ਮੈਂ ਜ਼ਰੂਰ ਸ਼ੇਅਰ ਕਰਾਂਗਾ। He says this all the time. He actually also practices this on a daily basis. He always says to everyone, he takes a decision and then he makes it right. So when he's saying that you should just pick a path and go with it, yes, take that decision, whatever decision it is, and make sure it's the right one. Because God always has a plan, right? So he has many rastas for you. So ek chun lo te all the cards will play towards your favor. Bas chun lo and then just make sure it becomes the right one. That's what he always says to everyone, whether it's his family, his employees, his friends.
this is one of the things that he does live by, and we see it all the time. ਜੋ ਮੈਨੂੰ ਤੁਹਾਡੀ ਸਭ ਤੋਂ ਵਧੀਆ ਗੱਲ ਲੱਗੀ, ਤੁਸੀਂ ਇਹ ਕਿਹਾ ਕਿ ਇੱਕ ਵਾਰੀ ਚੁਣ ਲਿਆ ਤੇ ਫਿਰ ਤੁਸੀਂ ਉਸ ਰਸਤੇ 'ਤੇ ਆਪਣੇ ਆਪ ਜਦੋਂ ਤੁਰਨਾ ਸ਼ੁਰੂ ਕਰਤਾ ਤੇ ਜਿਹੜਾ ਤੁਹਾਡਾ ਪਾਥ ਹੈ ਉਹ ਆਪਣੇ ਆਪ ਡਿਫਾਈਨ ਹੋ ਜਾਏਗਾ ਕਿ ਤੁਸੀਂ ਆਪਣੇ ਆਪ ਫਿਗਰ ਆਊਟ ਕਰ ਲਓਗੇ ਕਿ ਕਿਵੇਂ ਉਹ ਕੰਮ ਕਰਨਾ ਹੈ ਤੇ ਉਹ ਕਿਵੇਂ ਹੋਣਾ ਹੈ. ਐਂਡ ਇਫ ਇਟਸ ਨੋਟ ਦ ਰਾਈਟ ਪਾਥ, ਮੇਬੀ ਯੂ ਸਵਿਚ, ਰਾਈਟ? ਸੋ ਦੈਟ ਇਜ਼ ਐਨ ਇਨਕ੍ਰੈਡੀਬਲ ਲਰਨਿੰਗ ਫॉर ਮੀ. ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਤੁਹਾਡੇ ਕੋਈ ਲਾਈਫ ਦੇ ਐਸੇ ਤਜਰਬੇ ਜੋ ਤੁਸੀਂ ਆਡੀਅנס ਦੇ ਨਾਲ ਸ਼ੇਅਰ ਕਰਨਾ ਚਾਹੋ? ਬਸ ਲਾਈਫ ਦੇ ਤਜਰਬੇ ਸਾਰਿਆਂ ਦੇ ਵੱਖਰੇ ਵੱਖਰੇ ਨੇ, ਪਰ ਮੇਰਾ ਤਜਰਬਾ ਇੱਕ ਹੀ ਆ ਕਿ ਜ਼ਿਆਦਾ ਸੋਚੋ ਨਾ. ਇੱਕ ਚੀਜ਼ ਨੂੰ ਸੋਚ ਲਓ, 2 ਨੂੰ ਸੋਚ ਲਓ, 3 ਨੂੰ ਸੋਚ ਲਓ, ਪਰ ਇੱਕ ਚੀਜ਼ ਦਾ ਫੈਸਲਾ ਲੈ ਲਓ. ਫੈਸਲਾ ਲੈ ਕੇ ਫਿਰ ਅੱਖਾਂ ਬੰਦ ਕੇ ਨਾ ਇੱਧਰ ਦੇਖੋ ਨਾ ਇੱਧਰ ਦੇਖੋ, ਉਸ ਫੈਸਲੇ ਵਾਲੀ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ. ਜਦੋਂ ਤੁਸੀਂ ਜ਼ਿਆਦਾ ਸੋਚਦੇ ਆ, ਜ਼ਿਆਦਾ ਤੁਸੀਂ ਇਫ ਐਂਡ ਬਟ ਕਰਦੇ ਆ, ਤਾਂ ਉੱਥੇ ਇਹ ਕੰਮ ਨਹੀਂ ਹੁੰਦੇ. ਅਤੇ ਜੇ ਆਪਾਂ ਗੱਲ ਕਰੀਏ ਬੱਚਿਆਂ ਨੂੰ ਜੋੜਨ ਦੀ, ਅਸੀਂ ਲੈਟਸ ਸ਼ੇਅਰ ਅ ਮੀਲ ਦੇ ਬਾਰੇ ਗੱਲ ਕੀਤੀ ਕਿ ਕਿਵੇਂ ਇੱਕ ਉਹ ਪਲੈਟਫਾਰਮ ਕ੍ਰੀਏਟ ਹੋਇਆ ਬੱਚਿਆਂ ਨੂੰ ਸੇਵਾ ਦੇ ਬਾਰੇ ਸਿੱਖਣ ਲਈ. ਜੇ ਅਸੀਂ ਬਾਕੀ ਐਸਪੈਕਟ ਸੋਚੀਏ ਰਿਲੀਜਨ ਦੇ, ਜਿਹੜਾ ਹੈ ਓਨੈਸਟੀ ਦੇ ਨਾਲ ਜੀਣਾ, ਹਾਰਡ ਵਰਕ ਕਰਨਾ, ਕਾਫੀ ਵਾਰੀ ਹੁਣ ਜਿਹੜੀ ਸਾਡੀ ਨੈਕਸਟ ਜਨਰੇਸ਼ਨ ਹੈ ਨਾ, ਉਹ ਰਿਲੀਜਨ ਨੂੰ ਉਵੇਂ ਨਹੀਂ ਦੇਖਦੀ ਜਿਵੇਂ ਅਸੀਂ ਦੇਖਦੇ ਹਾਂ. ਠੀਕ ਹੈ, ਮੈਂ ਤੁਹਾਡੇ ਤੋਂ ਡਿਫਰੈਂਟ ਦੇਖੂੰਗੀ, ਮੇਰੇ ਬੱਚੇ ਉਹਦੇ ਤੋਂ ਵੀ ਡਿਫਰੈਂਟ ਦੇਖਣਗੇ. ਅਤੇ ਇੱਕ ਨੈਕਸਟ ਜਨਰੇਸ਼ਨ ਲਈ ਅਸੀਂ ਕਿਵੇਂ ਉਸ ਚੀਜ਼ ਨੂੰ ਇੰਟਰਪ੍ਰੇਟ ਕਰ ਸਕਦੇ ਹਾਂ ਤਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਕੋਰ ਪ੍ਰਿੰਸੀਪਲਸ ਹੈ ਉਹਦੀ ਸਮਝ ਆਏ? ਹਾਂ, ਮੇਰੇ ਹਿਸਾਬ ਨਾਲ ਮੈਂ ਤਾਂ ਇਹ ਕਹਿੰਦਾ ਕਿ ਜਿੰਨਾ ਵੀ ਵੱਧ ਤੋਂ ਵੱਧ ਜਦੋਂ ਵੀ ਵੱਖਰਾ ਟਾਈਮ ਹੋਵੇ, ਆਪਣੇ ਗੁਰੂ ਧਾਮਾਂ 'ਤੇ ਲਿਜਾਣਾ ਚਾਹੀਦਾ ਬੱਚਿਆਂ ਨੂੰ. ਅੱਛਾ, ਆਪਣੀ ਕੰਟਰੀ ਦੇ ਵਿੱਚ ਗੁਰੂ ਧਾਮਾਂ 'ਤੇ ਲਿਜਾ ਕੇ ਉਹਨਾਂ ਨੂੰ ਆਪਣੀ ਹਿਸਟਰੀ ਦੱਸਣੀ ਚਾਹੀਦੀ ਹੈ. ਉਸ ਤੋਂ ਬਾਅਦ ਜੇ ਕੁਝ ਕਰ ਸਕਦੇ ਆ ਕਿ ਆਪਣੇ ਫੈਮਿਲੀ ਫਰੈਂਡ ਦਾ ਗਰੁੱਪ ਬਣਾ ਕੇ ਆਪ ਊੜਾ ਲਿਖੋ ਕਿ ਮੈਂ ਵੀ ਲਿਖ ਕੇ ਪਾ ਰਹੀ ਹਾਂ, ਬੇਟਾ ਤੂੰ ਵੀ ਲਿਖ, ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਲਿਖੇ. ਤਾਂ ਸਾਲ ਦੇ ਐਂਡ 'ਤੇ ਜਿਸ ਤਰ੍ਹਾਂ ਕਿ ਹਰੇਕ ਥਾਂ 'ਤੇ ਕੀਤਾ ਜਾ ਸਕਦਾ. ਆਪਣੇ ਗੁਰਦੁਆਰਾ ਸਾਹਿਬ ਜਰਸੀ ਸਿਟੀ ਦੇ ਵਿੱਚ ਜਿਹੜਾ ਆਖਰੀ ਹਫ਼ਤਾ ਹੁੰਦਾ ਸਾਲ ਦਾ, ਉੱਥੇ ਸਪੈਸ਼ਲ ਕੀਰਤਨ ਸਿਖਾਉਣ ਆਉਂਦੇ ਆ, ਭਾਵੇਂ ਜਿਸ ਸਾਲ ਦਾ ਜਿੰਨਾ ਦਾ ਮਰਜ਼ੀ ਬੱਚਾ ਹੋਵੇ, ਬਸ ਉਹਨੂੰ ਬੋਲਣਾ ਆਉਂਦਾ ਹੋਵੇ ਤਾਂ ਉਸ ਕੀਰਤਨ ਸਿਖਾਉਂਦੇ ਆ. ਉਹਦੇ ਨਾਲ ਬੰਦੇ ਇੱਦਾਂ ਕੀਰਤਨ ਨਾਲ ਵੀ ਜੁੜਦੇ, ਆਪਣੇ ਭਾਸ਼ਾ ਨਾਲ ਵੀ ਜੁੜਦੇ ਆ, ਅਤੇ ਨਾਲ ਸੇਵਾ ਨਾਲ ਵੀ ਜੁੜਦੇ ਆ, ਰਾਈਟ? ਤਾਂ ਜਦੋਂ ਹੁਣ ਗੁਰਦੁਆਰੇ ਆ ਕੇ ਤੁਸੀਂ ਛੋਟੇ ਛੋਟੇ ਬੱਚੇ ਦੇਖੋ ਨੈਪਕਿਨ ਵਰਤਾ ਰਹੇ ਹੁੰਦੇ ਆ, ਉਹਨਾਂ ਨੂੰ ਇੱਕ ਸ਼ੁਰੂ ਹੁੰਦੀ ਨਾ ਗੱਲਬਾਤ. ਇਹ ਇੱਦਾਂ ਹੀ ਆ ਕਿ ਜਿੰਨਾ ਤੁਸੀਂ ਇਹਨਾਂ ਨੂੰ ਗੁਰੂ ਘਰਾਂ 'ਚ ਲਿਜਾਓਗੇ, ਇਹ ਕਹਿਣਾ ਨਹੀਂ ਕਹਿਣਾ ਕਿ ਗੁਰੂ ਘਰ ਗਿਆ ਤਾਂ ਅਸੀਂ ਲੰਗਰ ਛੱਕ ਕੇ ਆ ਗਏ, ਬੱਚਾ ਬਹੁਤ ਕੁਛ ਸਿੱਖਦਾ ਉੱਥੋਂ. ਤਾਂ ਜਿਹੜਾ ਸਭ ਤੋਂ ਜ਼ਿਆਦਾ, ਜਦੋਂ ਆਪਣੇ 4 ਸਾਹਿਬਜ਼ਾਦੇ ਵਾਲੀ ਮੂਵੀ ਆਈ ਸੀਗੀ, ਕਿ ਦੁਨੀਆ ਦੇ ਵਿੱਚੋਂ, ਦੁਨੀਆ ਭਰ ਤੋਂ ਲੋਕਾਂ ਨੇ ਜਾ ਕੇ, ਬੱਚਿਆਂ ਨੇ ਸਰਹੰਦ 'ਤੇ ਜਾ ਕੇ ਦਰਸ਼ਨ ਕੀਤੇ, ਤਾਂ ਉਹਨਾਂ ਨੇ ਬੱਚਿਆਂ ਦੇ ਬਾਰੇ ਉਹ ਸਿੱਖਿਆ. ਤਾਂ ਮੇਰੀ ਬੇਟੀ ਛੋਟੀ ਨੇ ਉਹਨਾਂ ਨੂੰ ਮੈਨੂੰ ਕਿਹਾ ਸੀ ਮੈਂ ਉੱਥੇ ਜਾਣਾ ਹੀ ਜਾਣਾ, ਤਾਂ ਵੀ ਵੈਨ ਦੇਅਰ. ਉੱਦਾਂ ਵੀ ਅਸੀਂ ਜਾਂਦੇ ਸੀ, ਪਰ ਅਸੀਂ ਉਹਦੇ ਕਰਕੇ ਗਏ. ਤਾਂ ਇਹ ਆ ਕਿ ਮੈਂ ਕਹੂੰਗਾ ਕਿ ਜਿੰਨਾ ਵੀ ਤੁਸੀਂ, ਠੀਕ ਆ, ਆਪਾਂ ਇੱਥੇ ਕਮਾਉਣਾ ਵੀ, ਇੱਥੇ ਰਹਿਣਾ ਵੀ, ਇੱਥੇ ਸਭ ਕੁਛ ਹੀ ਕਰਨਾ. ਇਹ ਕੰਟਰੀ ਨਾਲ ਵੀ ਪਿਆਰ ਆ, ਕੰਟਰੀ ਨੇ ਵੀ ਬਹੁਤ ਕੁਛ ਦਿੱਤਾ, ਬਹੁਤ ਕੁਛ ਅੱਗੇ ਵਧਣ ਨੂੰ ਵੀ ਕਰਵਾ ਰਿਹਾ. ਪਰ ਨਾਲ ਦੀ ਨਾਲ ਜੇ ਆਪਾਂ ਇਹਨਾਂ ਨੂੰ ਆਪਣੇ ਕਲਚਰ ਦੇ ਨਾਲ ਜੋੜਨਾ, ਜਿੰਨਾ ਵੀ ਜ਼ਿਆਦਾ ਆਪਾਂ ਆਪਣੇ ਕੰਟਰੀ ਦੇ ਵਿੱਚ ਲਿਜਾ ਕੇ ਆਪਾਂ ਨੂੰ ਗੁਰਧਾਮਾਂ 'ਤੇ ਲਿਜਾ ਕੇ ਇਹਨਾਂ ਨੂੰ ਬਾਰੇ ਦੱਸ ਸਕਦੇ ਆ ਨਾ, ਉਸ ਤੋਂ ਵੱਧ ਕੁਛ ਨਹੀਂ ਹੋ ਸਕਦਾ. ਕਿਉਂਕਿ ਉਸ ਟਾਈਮ ਹੀ ਆਪਣੇ ਕੋਲ ਰੁਝੇਵੇਂ ਵੱਖਰੇ ਹੁੰਦੇ ਨੇ. ਜਦੋਂ ਆਪਾਂ ਵੈਕੇਸ਼ਨ 'ਤੇ ਜਾਂਦੇ ਹਾਂ, ਆਪਣਾ ਥੋੜ੍ਹਾ ਜਿਹਾ ਦਿਮਾਗ ਦੂਰ ਹੁੰਦਾ ਕੰਮ ਤੋਂ, ਤਾਂ ਉਹਨਾਂ ਦੇ ਬਾਰੇ ਬੱਚਿਆਂ ਦੇ ਨਾਲ ਵੀ ਆਪਾਂ ਕਮਿਊਨੀਕੇਟ ਕਰਕੇ, ਉਹਨਾਂ ਨਾਲ ਜਿੰਨਾ ਵੀ ਵੱਧ ਕਮਿਊਨੀਕੇਟ ਕਰਾਂਗੇ, ਜਿੰਨਾ ਵੀ ਆਪਣੇ ਧਰਮ ਬਾਰੇ ਦੱਸਾਂਗੇ, ਓਨਾ ਹੀ ਉਹ ਸਿੱਖਦੇ ਆ. ਮੇਰਾ ਤਾਂ ਇਹੀ ਹੈ ਜੀ. ਵੈਲ, ਦਿਸ ਵਾਜ਼ ਇਨਕ੍ਰੈਡੀਬਲ. ਆਈ ਰੀਲੀ ਇੰਜੋਇਡ ਟਾਕਿੰਗ ਟੂ ਬੋਥ ਆਫ ਯੂ. ਮੈਂ ਆਪ ਵੀ ਬਹੁਤ ਕੁਝ ਸਿੱਖਿਆ, ਅਤੇ ਮੈਂ ਹੋਪ ਕਰਦੀ ਹਾਂ ਕਿ ਜੋ ਸਾਡੀ ਆਡੀਅנס ਦੇਖ ਰਹੀ ਹੈ, ਉਹਨਾਂ ਨੂੰ ਵੀ ਤੁਹਾਡੇ ਤੋਂ ਸਿੱਖਣ ਦਾ ਮੌਕਾ ਮਿਲੇਗਾ. ਐਂਡ ਆਈ ਵਿਸ਼ ਦੈਟ ਆਪਾਂ ਇਕੱਠੇ ਮਿਲ ਕੇ ਹੋਰ ਵੀ ਅੱਗੇ ਕੰਮ ਕਰ ਸਕੀਏ. ਸੋ ਥੈਂਕ ਯੂ ਸੋ ਮਚ ਫॉर ਕਮਿੰਗ ਐਂਡ ਟਾਕਿੰਗ ਟੂ ਮੀ ਟੁਡੇ. ਆਈ ਹੈਡ ਅ ਵੰਡਰਫੁਲ ਟਾਈਮ, ਐਂਡ ਆਈ ਰੀਲੀ ਅਪਰੀਸ਼ੀਏਟ ਯੂ ਸ਼ੇਅਰਿੰਗ ਯੋਰ ਲਾਈਫ ਐਕਸਪੀਰੀਐਂਸਿਸ ਵਿਦ ਮੀ.